ਸਿਆਸਤ ਸ਼ਿਵਰਾਵਾਂ ਜੀ, ਰਾਜਾ ਇਮਰਾਨ ਸਾਹਿਬ ਬੇਵਲ ਜੀ, ਤਾੜੀਆਂ ਜੀ, ਭਰਪੂਰ ਤਾੜੀਆਂ, ਨੌਜਵਾਨ ਦੇ ਸਾਥੀ ਨੇ ਨਾਨੀਆਂ ਜੀ, ਭਰਪੂਰ ਤਾੜੀਆਂ ਜੀ। ਇਹਨਾਂ ਨਾਲ ਕਿਸੇ ਤਾਰਫ ਨੇ ਮੁਲਾਜ ਨਹੀਂ, ਬਜ਼ੁਰਗ ਸ਼ੇਰ ਖਾਨ ਅਰਸਾ ਦਰਾਜ ਤੋਂ ਬਰਤਾਨੀਆ ਵਿੱਚ ਫੰਨੇ ਸ਼ੇਰਖਾਨੀ ਦੇ ਅੰਦਰ ਇੱਕ ਬਹੁਤ ਬੜਾ ਨਾਂ ਔਰ ਬਹੁਤ ਬੜਾ ਮਕਾਮ, ਔਰ ਅਲਹਮਦੁਲਿਲਾ ਅਸਾਂ ਕੀ ਇਹਨਾਂ ਦੋਸਤਾਂ ਦਾ ਫਖਰ ਹੈ ਕਿ ਆਪਣੇ ਅੰਦਾਜ਼ ਵਿੱਚ ਬੜੇ ਪਿਆਰੇ ਸ਼ੇਰ ਸੁਣਾਉਣੇ। ਮੈਂ ਦਰਖਾਸਤ ਕਰਨਾ ਚੌਧਰੀ ਹਜ਼ਰਤ ਸਾਹਿਬ ਅੱਗੇ ਮੁਲਾਕਾਤਾਂ ਹੋਣੀਆਂ ਨੇ ਸਨ, ਜਨਾਬ ਸਟੇਟਰ ਤਸ਼ੀਫ ਲਵਾਂ, ਇੰਤਜ਼ਾਮੀਆ ਬੜੀ ਕਾਲੀ ਪਈ ਹੋਈ ਹੈ, ਟਾਈਮ ਦੀ ਬੜੀ ਕਿੱਲਤ ਹੈ। ਤਾੜੀਆਂ ਜਾਰੀ ਚੌਧਰੀ ਹਜ਼ਰਤ ਸਾਹਿਬ ਦੇ ਨਾਨੀਆਂ ਜੀ, ਭਰਪੂਰ ਤਾੜੀਆਂ ਜੀ। ਔਰ ਇੰਤਜ਼ਾਮੀਆ ਦੀ ਤਰਫੋਂ ਇੱਕ ਖਾਸ ਐਲਾਨ ਸੁਣੋ, ਐਡੇ ਐਡੇ ਦੂਰੋਂ ਅਸਾਂ ਸਾਰੇ ਆਏ ਹਾਂ। ਇਹ ਦੋਸਤ ਚੌਧਰੀ ਅਫਤਾਬ, ਕੌਂਸਲਰ ਚੌਧਰੀ ਅਫਤਾਬ ਸਾਹਿਬ, ਚੌਧਰੀ ਸਦੀਕ ਸਾਹਿਬ ਔਰ ਯਾਸਰ ਆਲਮ ਸਾਹਿਬ ਦੀ ਤਰਫੋਂ ਖਸੂਸੀ ਐਲਾਨ ਹੈ ਕਿ ਅੱਜ ਨਾ ਪ੍ਰੋਗਰਾਮ ਆਮ ਪ੍ਰੋਗਰਾਮ ਨਹੀਂ ਹੋਣ ਲੱਗਾ। ਇਸ ਪ੍ਰੋਗਰਾਮ ਵਿੱਚ ਚੰਗੇ ਚੰਗੇ ਸ਼ੇਰ ਹੋ ਸਨ, ਚੰਗੀਆਂ ਚੰਗੀਆਂ ਗੱਲਾਂ ਹੋ ਸਨ, ਚੰਗਾ ਸ਼ੁਭਲ ਹੋ ਸੀ। ਫੰਨੇ ਸ਼ੇਰਖਾਨੀ ਨਾਲ ਪਤਾ ਲੱਗ ਸੀ ਕਿ ਇਸੇ ਸਟੇਜ 'ਤੇ ਹੈ। ਮਾਸ਼ਾਅੱਲਾ ਜੀ, ਚੌਧਰੀ ਅਫਤਾਬ ਸਾਹਿਬ ਕੀ, ਚੌਧਰੀ ਸਾਹਿਬ ਆਣੇ ਕੋਲ ਸ਼ਿੰਗਾਰ ਬਹੁਤ ਦੂਰੋਂ ਦੂਰੋਂ ਹਾਰ ਨਾ ਬਣੇ ਗੱਲੇ ਛੱਡੋ। ਭਾਈ ਜੀ ਚੌਧਰੀ ਸਾਹਿਬ ਦੋ ਹਾਰ ਪਵਾਏ ਨੇ, ਇੱਕ ਹੋਰ ਹਾਰ ਪਵਾਉਣਗੇ। ਦੋ ਗੱਲਾਂ ਦੱਸਾਂ ਫਿਰ ਫਾਤੂ ਸਾਹਿਬ ਦੇ। ਸਭ ਤੋਂ ਪਹਿਲੇ ਬਹਾਵਾਜ਼ੇ ਬੁਲੰਦ ਕਲਮਾ ਨਬੀ ਪਾਕ ਆਖਰ ਜ਼ਮਾਨ ਸੱਲੱਲਾਹੁ ਅਲੈਹਿ ਵਸੱਲਮ ਨਾ ਬਾਵਾਜ਼ ਬੁਲੰਦ ਪੜ੍ਹੋ। ਉਸ ਤੋਂ ਬਾਅਦ ਅੱਜ ਨਹੀਂ ਇਸ ਮਹਿਫਲ ਸ਼ਹੀਦ ਵਿੱਚ ਇਸ ਇੰਗਲੈਂਡ ਦੂਰ ਨਜ਼ਦੀਕ ਉਜੜੇ ਆਬਾਬ ਬਜ਼ੁਰਗ ਦੋਸਤ ਮੇਰੇ ਭਰਾ ਹੋ, ਮੈਂ ਉਹਨਾਂ ਸਾਰਿਆਂ ਦੀ ਖੁਸ਼ ਆਮਦੇ ਦਾ ਵੈਲਕਮ। ਉਸ ਤੋਂ ਬਾਅਦ ਮੈਂ ਆਪਣੀ ਤਰਫੋਂ, ਆਪਣੇ ਤਮਾਮ ਰਫਕਾ ਦੇ ਤਰਫੋਂ ਔਰ ਬਿਲਾਮੂਮ ਤੁਸੀਂ ਸਾਰੀ ਮਹਿਫਲ ਦੇ ਤਰਫੋਂ, ਸਾਡੇ ਇਹ ਭਤੀਜੇ ਚੌਧਰੀ ਉਸਮਾਨ ਸਦੀਕ ਤੇ ਮੁਹੰਮਦ ਬਿਲਾਲ ਆਫਤਾਬ ਸ਼ਰੀਫ, ਉਹਨਾਂ ਦੇ ਬਜ਼ੁਰਗਾਂ ਨਾਲ ਬਿਲਾਲ ਨੇ ਟੈਕ, ਇਹਨਾਂ ਕੀ ਆਪਣੇ ਇਹਨਾਂ ਸਾਹਿਬ ਜ਼ਿੰਦਗਾਨ ਨੇ ਸ਼ਾਦੀ ਖਾਨਾਬਾਦੀ ਨੇ ਮੁਬਾਰਕਬਾਦ ਪੇਸ਼ ਕਰਨਾ ਇਸ ਦਵਾ ਨਾਲ। ਅੱਲਾਹ ਤਬਾਰਕ ਤਾਲਾ ਆਪਣੇ ਹਬੀਬ ਦੇ ਸਦਕੇ ਹਰ ਕਿਸੇ ਕੀ ਐਸੀਆਂ ਖੁਸ਼ੀਆਂ ਮਨਾਣੇ ਨੇ ਔਰ ਤੱਕਣਾ ਨਸੀਬ ਹੈ। ਅੱਲਾਹ ਪਾਕ ਇਹਨਾਂ ਨੇ ਆਉਣ ਵਾਲੀ ਜ਼ਿੰਦਗੀ ਵਿੱਚ ਸਰਕਾਰੇ ਮਦੀਨਾ ਦੇ ਸਦਕੇ ਹਰ ਰੰਗ, ਹਰ ਖੁਸ਼ੀ, ਹਰ ਅਹਿਸਾਸ ਨਾਲ ਨਵਾਜ਼ੇ ਔਰ ਇਹਨਾਂ ਕੀ ਜ਼ਿੰਦਗੀ ਵਿੱਚ ਸਲੂਕ, ਅਹਿਬਾਤ, ਮੁਹੱਬਤ, ਪਿਆਰ। ਉਸ ਤੋਂ ਬਾਅਦ ਸਾਡੇ ਤੋਂ ਪਹਿਲੇ ਮੇਰੇ ਛੋਟੇ ਭਰਾ ਹੈ ਹਾਫਿਜ਼ ਯਾਕੂਬ ਦੇ ਨਾਲ ਉਹਨਾਂ ਨੇ ਸ਼ਹਾਦਤ ਕਿਹਾ ਨਹੀਂ ਸਾ, ਉਹਨਾਂ ਆਪਣੇ ਅੰਦਾਜ਼ ਰੰਗ ਫਲ ਡੰਗ ਵਿੱਚ ਤੁਸੀਂ ਕੀ ਅੱਛੇ ਤੋਂ ਅੱਛੇ ਅੰਦਾਜ਼ ਨਾਲ ਮਹਿਸੂਸ ਕੀਤਾ, ਅੱਛੀ ਮਹਿਫਲ ਪੇਸ਼ ਕੀਤੀ ਨੇ। ਅੱਜ ਇਸ ਮਹਿਫਲ ਨਾਲ ਮੇਰੇ ਨਾਲ ਰਾਜਾ ਮੁਹੰਮਦ ਇਮਰਾਨ ਸਾਹਿਬ ਜਿਨ੍ਹਾਂ ਦਾ ਤਾਲਕ ਬਰਮੀਗਾਮ ਨਾਲ, ਸਾਰੇ ਵੀ ਦੋਸਤ ਅਜ਼ੀਜ਼ ਭਰਾ ਹੈ, ਉਹ ਮੇਰੇ
ਉਹ ਮੇਰਾ ਸਾਥ ਦੇਸਣ, ਮੈਂ ਉਹਨਾਂ ਨਾਲ ਪਿਆ ਸਾਥ ਦੇਸਾਂ। ਅਸ ਵੀ ਕੋਸ਼ਿਸ਼ ਕਰਸਾਂ ਕਿ ਜੋ ਕੁਛ ਅਸਾਂ ਜਾਣੇ ਹਾਂ ਜਾਂ ਜੋ ਕੁਛ ਅਸਾਂ ਕਿ ਅੱਲਾਹ ਰੱਬ ਇੱਜ਼ਤ ਨੇ ਆਪਣੇ ਮਹਿਬੂਬ ਨੇ ਸਦਕੇ ਨਵਾਜ਼ਿਆ, ਉਹ ਪੂਰੇ ਖਲੂਸ ਨਾਲ, ਸ਼ੌਕ ਨਾਲ, ਜ਼ੌਕ ਨਾਲ, ਇਸ਼ਕ ਨਾਲ, ਲਗਨ ਨਾਲ ਔਰ ਇਖਲਾਸ ਨਾਲ ਤੁਹਾਡੇ ਸਾਹਮਣੇ ਪੇਸ਼ ਕਰਾਂ। ਇਸ ਸੋਚ ਨਾਲ ਕਰਾਓ, ਕਿਉਂਕਿ ਜਿਹਨਾਂ ਦੀਆਂ ਸ਼ਾਦੀਆਂ ਹੋਈ ਦੀਆਂ ਉਸਮਾਨ ਦੀਆਂ, ਉਸਮਾਨ ਸਦੀਕ ਔਰ ਬਿਲਾਲ ਅਫਤਾਬ, ਇਹਨਾਂ ਨੇ ਇਹ ਜਿਹੜੇ ਡੈਡ ਹੈ ਚੋਰੀ ਸਦੀਕ ਔਰ ਅਫਤਾਬ ਹੋਰ ਅਫਤਾਬ ਸ਼ਰੀਫ ਹੋਰ, ਇਹਨਾਂ ਨਾਲ ਮਾੜੇ ਬੜੇ ਦਰੀਨਾ, ਬਲਕਿ ਸਾਡੀ ਪਾਕਿਸਤਾਨ ਤੋਂ ਵੀ ਅਸਾਂ ਇੱਕ ਇਲਾਕੇ ਕਿਤੇ ਨਾਲ ਤਲਕ ਰੱਖ ਰਹੇ ਹਾਂ। ਸਾਡੀਆਂ ਖੁਸ਼ੀਆਂ ਗਮੀਆਂ ਦੀਆਂ ਸਾਂਝਾਂ ਪਾਂਝਾਂ ਹੈ, ਇਹਨਾਂ ਨਾਲ ਵੀ ਮਾੜਾ ਬੜਾ ਲਾਡ ਪਿਆਰ ਹੈ, ਬੜੀ ਮੁਦਤ ਨਾਲ, ਬਲਕਿ ਜਦ ਤੁਮ ਇੰਗਲੈਂਡ ਆਏ ਨਾ ਸਾਰਿਆਂ ਦੋਸਤਾਂ ਨਾਲ, ਕਿਉਂਕਿ ਇਹਨਾਂ ਨੇ ਸਮਝਾਦੇ, ਇਹਨਾਂ ਦੇ ਬੱਚੇ ਸਾਰੇ ਪਿਤਰੀਏ। ਤੇ ਮੈਂ ਅਲਹਮਦੁਲਿਲਾ ਤੁਸਾਂ ਦੀ ਦਵਾਨ ਨਾਲ ਕਦੇ ਆਮ ਜੀ ਮਹਿਫਲ ਵੀ ਹੋਵੇ ਤਾਂ ਕੋਸ਼ਿਸ਼ ਕਰੀ ਨਾ ਕਿ ਪੂਰੀ ਦਿਆਨਦਾਰੀ ਨਾਲ, ਇਮਾਨਦਾਰੀ ਨਾਲ, ਇਖਲਾਸ ਨਾਲ ਜੋ ਕੁਛ ਜਾਣਾ ਉਸ ਮਹਿਫਲ ਦੀ ਪੇਸ਼ ਕਰਾਂ। ਅਲਹਮਦੁਲਿਲਾ ਮੈਂ ਪੂਰੀ ਕੋਸ਼ਿਸ਼ ਕਰਸਾਂ ਅੱਲਾਹ ਰੱਬ ਇੱਜ਼ਤ ਦੇ ਕਰਮ ਨਾਲ ਕਿ ਮਾੜੇ ਪਤਰੀਏ ਇਹ ਆਜ਼ਾਦ ਹੋਣਾ, ਇਹਨਾਂ ਦੇ ਕੁਛ ਮਾੜੇ ਪਤਰੀਏ ਐਸੇ ਵੀ ਹੈ ਜਿਹਨਾਂ ਦੀ ਪੈਦਾਇਸ਼ ਪੂਰੀ ਮੈਂ ਸ਼ੇਰ ਪੜੇ ਔਰ ਉਹਨਾਂ ਦੀ ਸ਼ਾਦੀਆਂ ਬਣ ਪੜੀ ਚੁੱਕਿਆ। ਅਲਹਮਦੁਲਿਲਾ ਤੇ ਚਲੋ ਇਹ ਜ਼ਿੰਦਗੀ ਦੇ ਰਿਕਾਰਡ ਹੋਣੇ, ਜ਼ਿੰਦਗੀ ਦੀਆਂ ਯਾਦਾਂ ਹੋਣੀਆਂ ਤੇ ਪੂਰੀ ਕੋਸ਼ਿਸ਼ ਕਰ ਸਕਦੇ। ਤੁਸਾਂ ਕਹਿ ਰਿਕੁਐਸਟ ਇਧਰੀ ਹੈ ਕਿ ਤੁਸਾਂ ਮੁਹੱਬਤ ਨਾਲ, ਪਿਆਰ ਨਾਲ, ਦਿਲਜਮੀ ਨਾਲ, ਲਗਨ ਨਾਲ ਸੁਣਸੋ ਮਹਿਫਲ। ਅਸਲ ਸੱਚੀ ਗੱਲ ਪੁੱਛੋ, ਜਿਹੜੀ ਹੱਕ ਦੀ ਗੱਲ ਹੈ ਕਿ ਮਹਿਫਲ ਇਸ ਮੁਲਕ ਵਿੱਚ ਖਾਸ ਕਰ ਉਹ ਇੱਕ ਹੀ ਹੋਣੀ, ਕਿਉਂਕਿ ਇਸ ਮੁਲਕ ਵਿੱਚ ਪਤਾ ਕੰਮ ਕਾਜ ਛੋੜੀ ਦੱਸਣਾ, ਸਵੇਰੇ ਕੰਮਾਂ ਕਾਜਾਂ ਪਰ ਜਾਣਾ, ਜ਼ਿਆਦਾ ਜ਼ਿਆਦਾ 12:00 ਤੱਕ ਮਹਿਫਲ ਜਿਹੜੀ ਹੋ ਜਾਏ ਉਹ ਹੀ ਹੋਣੀ, ਉਸ ਤੋਂ ਬਾਅਦ ਫਿਰ ਤੁਹਾਡੇ ਤੁਹਾਡੇ ਨਾਲ ਮੂੰਹ ਤੱਕਣਾ ਪੈਣਾ। ਲੇਕਿਨ ਅਸਾਂ ਕੋਸ਼ਿਸ਼ ਕਰਸਾਂ ਜਿਹੜਾ ਟਾਈਮ ਸਾਡੇ ਕੋਲ ਹੋਵੋ ਉਹ ਮਜਬੂਰ ਹੋਈ ਤੇ ਨਾ ਹੋਵੋ, ਬਲਕਿ ਕਿਆ ਹੋਵੇ ਉਸੇ ਤੇ ਤੁਸਾਂ ਮਾਜੂਜ਼ ਹੋਈ ਕਰੋ, ਤੁਸਾਂ ਥੋੜਾ ਤਾਮਲ ਕਰੇ ਵੀ ਦੱਸਾਂ ਕਰਸਾਂ, ਇੱਕ ਦਫਾ ਕਲਮਾ ਨਬੀ ਦਾ ਯਾਦ ਕਰੋ, ਨਾਰਾਏ ਤਕਬੀਰ, ਨਾਰਾਏ ਰਸਾਲਤ, ਨਾਰਾਏ ਹੈਦਰੀ, ਨਹੀਂ ਮਿਹਰਬਾਨੀ ਤੁਹਾਡੀ, ਹੁਣ ਸਾਜ਼ ਸੁਣ ਸੋ, ਉਸ ਤੋਂ ਬਾਅਦ ਥੈਂਕ ਯੂ ਜੀ, ਮਿਹਰਬਾਨੀ।
आवे समझ ना करूं किस तरफ सजदा मौला पाक मौजूद जब हर तरफ है।
तो शमसी साहब ने एक शेर सी कि कदरदाना विच सुखना दी कदर होंदी बेकदरां विच चुप रहना बेहतर असर कख ना करे गुफ्तार जिसते उस नू कहना कुछ कहना ना कहना बेहतर। तो दोस्तों मैं अमूमन अपनियां महफलां विच गल करना होना कि महफल ओही चंगी होनी जिसने विच अल्लाह और उसने रसूल ना जिक्र कीता गचा और उसने भी जितना टाइम गुजरी गचा ओही महफल चंगी होनी। वैसे अजकल जिथे जितने ज्यादा बंदे वैन शेर वाले ज्यादा रौला गोला कर महफल लोग पसंद करने बड़ा लाने शेर वाले बड़ा रो आ राती भिड़े आपे च ते शेर क्या पड़े ने यह कोई पता होना। असा कोशिश कर सा गल्लां कट पाई है ते शेर ज्यादा पड़ी है। दूसरी चीज है कि मैं दावा ना करना कि मैं शेर खान हाँ लेकिन यह दावा जरूर कर सा इंशाला कोई ऐसी गल नहीं होने लगी जी लोफर या लवन्नी हो या जिसकी सुन के तुसा ना दिल बेजार हो कि यार ये कैसी गल की ने इंशाला जी गल हो सी सिक्के बंद हो सी। हूँ काफी टाइम गुजरी चुका थोड़ी जी देर तुसा मेरे साथ इंदिया ने साथ सुन सो तो फिर तुसा शेर सुना सो जी हो जी thank you.
Thank you.
Yeah.
ਜਦੋਂ ਵੀ ਤੂੰ ਇਨਸਾਨੀਅਤ ਨਹੀਂ ਸਲਾਹਾ ਹੋਵੇ ਇਸ ਗੱਲਾਂ ਵਿੱਚ ਕੋਈ ਸ਼ੱਕ ਨਹੀਂ, ਗੱਲ ਕੋਈ ਹੋਣੀ ਜਿਹੜੀ ਕਿਸੇ ਕੀ ਫਾਇਦਾ ਦਿਆ, ਬੇਫਾਇਦੀ ਗੱਲ ਕਰਨੀ ਇਹ ਕੋਈ ਮਕਸਦ ਮਾਨੇ ਨਹੀਂ ਰੱਖਣੀ। ਤਾਂ ਇਨਸਾਨੀਅਤ ਵਾਸਤੇ ਜਿਹੜੇ ਲੋਕ ਕੰਮ ਕਰੀਗੇ, ਹਜ਼ਰਤ ਮੌਲਾਨਾ ਰੂਹ ਹਾਫਿਜ਼ ਸ਼ਿਰਾਜ਼ੀ ਇਲਾਮਾ ਜੇ ਲੋਕ ਇਸ ਪਟਵਾਰੀ ਸ਼ੇਰ ਮਾਧਵ ਵਿੱਚ ਇੱਕ ਬਹੁਤ ਬੜਾ ਫਕੀਰ ਸੂਫੀ ਮਾਰ ਕਲੰਦਰ ਹਜ਼ਰਤ ਅਹਿਮਦ ਅਲੀ ਸਾਈ ਅਲ ਮਾਰੂਫ ਇਰਾਨੀ, ਉਹਨਾਂ ਨੇ ਇੱਕ ਸ਼ੇਰ ਇਸ ਗੱਲ ਤੇ ਜਿਹੜਾ ਤੁਹਾਡੇ ਨਜ਼ਰ ਕਰਸਾ ਉਹਨੇ ਪਹਿਲੀ ਵਾਰੀ ਸ਼ੇਰ ਪੇਸ਼ ਹੋ ਸੀ ਇਸ ਵਾਰ ਮਿਹਰਬਾਨੀ। ਗੱਲ ਇਹ ਇਮਰਾਨ ਗੱਲ ਕੀਤੀ ਕਿ ਮੈਂ ਪਰ ਲੇਟ ਹੋਈ ਕੀਤਾ, ਹੁਣ ਅਸੀਂ ਨੀਂਦਰ ਆਜ ਕੀਤਾ, ਹੁਣ ਥੱਕੀ ਕੀ ਫਨਕਾਰ ਦਾ ਕੰਮ ਹੈ, ਉਹ ਜਿਹੜੇ ਬਾਹਰ ਲੰਬੇ ਪਿੰਡ ਕੀ ਸੀਤੀ ਦੇ ਅੰਦਰ ਆਈ ਜਾਣ ਉਹ ਕਸੂਟਾ ਕਰਨੇ ਅੱਛਣ, ਇਸ ਨਾਲ ਨਾ ਫਨਕਾਰੀ ਹੋਣੀ ਦੋਸਤਾਂ ਖੁਸ਼ੀਆਂ ਪਰ ਭਾਲੀ ਛੋੜੇ ਅਸਾਂ ਬਾਈ ਲਗੇ ਕਿ ਬੜੀ ਚੰਗੀ ਮਹਿਫਲ ਹੋਈ ਕੀ ਆ ਰਾਜਾ ਜਾਵੇਦ ਰਿਸ਼ਤਰ ਹੋਣ ਸ਼ਾਮੀ ਹੋਣ ਆਦੀ ਰਿਆਜ਼ ਜ਼ਮੀਰ ਹੋਣ ਪਾਪਾ ਮਹਿਮੂਦ ਮੁਫਤੀ ਰਖਾਮ ਹੋਣ ਬੈਠੇ ਨੇ ਤਾਂ ਬੈਠੇ ਹੀ ਪੈਣਾ, ਤੇ ਇਨਸ਼ਾਅੱਲਾ ਇਹ ਤੁਹਾਡੀ ਸ਼ੌਕ ਪਰੋ ਮੈਂ ਜ਼ਰੂਰ ਪੂਰੀ ਕਰਦਾ ਇਸ ਗੱਲਾਂ ਨਾਲ 101% ਮੁਤਫਿਕ ਹਾਂ। ਸਾਰਾ ਰੱਖਣਾ ਯਾਰ ਬੜਾ ਬੜਾ ਪਿਆਰਾ ਨਜ਼ਰ ਵੇਖਿਆ ਜਦੋਂ ਮੁਕਾਵੀ ਹੈ
ਅੱਖੀਓ ਫੁੱਟ ਵੱਤੀ ਰੱਬ ਧਾਰੀ ਆ ਜੀਏ ਲੱਗਿਆ ਹੋਇਆ ਰੱਬ ਨੂੰ ਮੋਮਨ ਤੇ ਕਬਲ ਉਸਤਾਦ ਸਈਆਂ ਰੱਬ ਨੂੰ ਮੋਮਨ ਤੇ ਕਬਲ ਉਸਤਾਦ ਸਈਆਂ ਉਹ ਸੰਗਤ ਦੇ ਨਾਰ ਨਵਾ ਵਕਾਰਾ ਦੇ ਗੁਰਾ ਪੀਣਾ ਮੁਕਾ ਮੈਂ ਤਾਂ ਗਿਆ ਮੁਸ਼ਕਲ ਹੀ ਹੈ ਦੇਖ ਮੈਂ ਅਰਜ਼ ਕੀਤੀ ਸੀ ਆ ਸ਼ੁਰੂ ਕਰੀਏ ਕਿਸੇ ਵਹਿਰ ਦੀ ਗੱਲ ਹੈ ਉਮੀਦ ਗੱਲ ਗੱਲਾਂ ਦੇ ਨਾਲ ਇਹਨਾਂ ਗਿਆ ਇਹ ਫਨਕਾਰੀ ਨਹੀਂ ਕਿ ਬੰਦੇ ਚਲੇ ਗਏ ਫਨਕਾਰੀ ਇਹ ਆ ਕਿ ਜਿਹੜੇ ਬਾਹਰ ਹੈ ਉਹਨੇ ਇਤਰੀ ਹੀ ਅੰਦਰ ਘੜੀ ਸੋਚੋ ਜੀ ਜਾਓ ਕਿਤੇ ਇਤਰੀ ਗੋਲ ਆ ਪੜੀ ਦਾ ਮੈਂ ਤਾਂ ਨਾ ਕਰਨਾ ਇਹ ਕੰਮ ਸਫਰੂ ਰਹਿ ਜਾਸੇ ਗੱਲ ਆ ਗਈ ਜੇ ਤੂੰ ਬਹਿ ਜਾਸੇ ਸਫਰੂ ਰਹਿ ਜਾਸੇ ਅੰਦਰ ਬਾਹਰ ਤੱਕ ਉਸਤਾਦ ਸਾਈ ਨਾ ਸ਼ੇਰ ਤੁਹਾਡੇ ਲੱਗਣ ਸੋਖਾ ਨਹੀਂ ਤੱਕਣ ਅੰਦਰ ਤੱਕੋ ਤਾਂ ਬਾਹਰ ਵੀ ਨਜ਼ਰ ਰੱਖਣਾ ਅੰਦਰ ਦੇ ਰਾਵੇ ਤਾਂ ਬਾਹਰ ਕੱਖ ਨਹੀਂ ਖਾਣੀ ਤੂੰ ਕਿਸਦਾ ਸਾਹਿਬ ਰੈਡੀ ਰਹਿ ਲਾਟ ਹੋਈ ਗਿਆ ਤਬਾ ਦਿਸ਼ੀ ਨੂੰ ਕਿਸਤਰ ਵਾਸਤੇ ਆਲ ਕਦਰ ਨੂੰ ਰਾਦਾ ਚਾਹੀਏ
जानना है क्या ये जानना है मौजा मानना है क्या ये जानना है वो असल गल की ये देख याल की ये We'll be right back.
ਕੁਰਬਾਨੀਆਂ ਦੇਣੀਆਂ। ਰਾਜਾ ਇਮਰਾਨ ਨੇ ਸੋਖੀਆਂ ਮਨਜ਼ੂਰੀਆਂ ਨਹੀਂ ਹੋਣੀਆਂ ਉਸਤਾਦ ਸਾਈਆਂ ਸ਼ੋਹਰਤ ਰੰਗ ਪਾਸ਼ ਦਾ ਕਾਲ ਨਹੀਂ ਗਾ ਜ਼ਬਾਨੀ ਜ਼ਬਾਨੀ ਇਹ ਜਿਹੜੀਆਂ ਜ਼ਾਹਰੀ ਜ਼ਾਹਰੀ ਦਾ ਖਿਲਾਫ ਛੋੜਨਾ ਪੈਣਾ ਸੱਜਣਾ ਸ਼ੋਹਰਤ ਰੰਗ ਪਾਸ਼ ਦਾ ਕਾਲ ਨਹੀਂ ਗਾ ਭਾਵੇਂ ਖਲਕਤ ਲਈ ਕਰਦਾ ਗੁਦਾ ਰਹਿ ਜਾ ਕਰ
ਕਰਨਾ ਉਹ ਚੰਦੇ ਕੱਠੇ ਰਾਣੀ ਜੀ ਨਾ ਦੇਵ ਰਾਣੀ ਜੀ ਨਾ ਦੇਵ ਰਾਣੀ ਨਾ ਜੀ ਅਗਰ ਫੈਸਲਾ ਅਗਰ ਫੈਸਲਾ ਤੇਰਾ ਹੀ ਹੱਥ ਤੇਰੇ ਤੇਰੇ ਬਣਾਉਂ ਅਗਰ ਫੈਸਲਾ ਤੇਰਾ ਹੀ ਹੱਥ ਤੇਰੇ ਕਿਆ ਕਰ We'll be right back.
شیر مارا شیر بھی تو ساتھ بند کر دو نقطہ فکر عقل ہوئے نہ تو سمجھنے نے سمجھی بیچارے تے جڑے سمجھنے والے انہاں دی حالت گیا تے جڑے نہیں سمجھنے انہاں واسطے سامنے بھی نیرا ہی آ اُلو دیہڑی پیا پھرا اس نے واسطے دن بھی رات دی ہونی سمجھ گئے ہو تے شیر عرض ہے سجنا وہ قلم مثل خورشید دے جسم بنا دل کو قسم نہیں جانے قلم مثل خورشید دے جسم بنا انہوں واسطے کوئی مشکل نہیں لیکن شاید
साहब शेर क्या पेश किया जी तो कदर साधा ने बिच पढ़ने तो बहुत सुभाष अच्छा है एक मिनट जी एक मिनट साहब एक मिनट तू अपने टाइम में बोल ना अपने टाइम में तू जी ना अपने टाइम में घर करो ना मैं ना बोलना मैं याद करा तू अपने टाइम में जो मर्जी हो भाई मैं तको तू इतनी देर लाई मैं बोलिया मैं ना बोलिया ना तू समझ जाओ ओ बोलो सही हो शुक्राना लगा तू बोलिया ते सही शेर ना बोल शेर चंगा पढ़िया ने लेकिन कदर साधा ने बिच पढ़ने तो और स्वाद बने मैं पिछली बार भी आ गया था कि मैं जवाब को नहीं देता मैं कह था कदर उस्ताद मलिक नो तो चंगा ओ देशा आज मैं देशा ए बिन उस्ताद तू तपीर तू बगैर गत नहीं बजनी जी ते जेड़ा मौजू है सुखन है राजे अदर साहब आख्या सी शेर गम दा शेर गम दी अख दा दिल लिए शेर दिले इंसान दा दिल लिए इसकी निगाहबाजी दूर दूर तोड़ी इसकी अख की आमद शौर दिए जी इसकी जोरे बसारत दिया तेजियां विच रूमी साई लिए ता इकबाल लिए ये जेड़ा ये पढ़ने ना मैं गुड़ी गुड़ी आया हूं दोस्ता इतूं लेकिन फिड़कना इन्हें क्या फिड़कना मैं इन्हें क्या गल दसना कि गलां पुठियां सीधियां करीदा नहीं ओ मेरे सोनिया गलां पुठियां सीधियां करीदा नहीं सोच समझ के कर कोई गल यारा पुठियां सिद्धियां करीदा नहीं वो सोच समझ के कर कोई गल यारा वो कदम डोलदा ही खून खोलदा ही इना कहते ना फिड़कना वो कदम डोलदा ही खून खोलदा ही वो मसले इने नहीं आंदे नी हल यारा इत्थे गुप्पियां नेरा ना पा फेरा सिद्धा तीरो के सिद्धा चल यारा जी इत्थे घूमिया नेरा ना पा फेरा सिद्धा तीरो के सिद्धा चल यारा जेड़ा बल नल बल फिदा कटी ना किसे कोदू कटाओ बल हो यारा दूसरी गल जहां तक उस्ताद दा तल्लुक आ मेरा उस्ताद चौधरी अकरम मारूम मकबूल अगर किसी किसा के रिकॉर्डिंग वीडियो मेरे को टाइम दिया मैं लेके आ जासा दो ही गल लेकिन असा ये गल्ला नहीं कि माड़ा उस्ताद मैं उस्ताद की इस गल ना अगला मैं सुनी ना लोग आखने के तू कुछ ना शागिर्द है वो ना पता अगर किसी की शक है मेरे को रिकॉर्डिंग मौजूद है वीडियो मौजूद है किसी जगह टाइम दिया मैं आ जा सा सारी मजलिस की मैं बना मेरे कार छो टाइम जो जो उम्र ना छो मेरे को वीडियो तक हो रिकॉर्डिंग तक हो एक गल बाकी मामला है ये शेर लाल लड़ बैन है तो ऐवें नहीं मारी छोड़ी ना फिर जेडी गल नहीं है श्री हूं ना बंदा करे अपनी बाई को असर इस गल पर कोई इतराज नहीं ना के जरा तुहाड़ा वल तुहाड़ा वल लिख रहा है असा दोस्ता जेडे वल नहीं वल रहे एक रखे ही गोली से मौजूद है बीच वल होना ते तुसा इत्थे दसो बैठे तुसा की नाल पहली महफिल मैं खुद कराई गी ਤੁਸੀਂ ਕੀ ਯਾਦ ਖੋਲੇ ਨਹੀਂ ਮੈਂ ਉਹ ਦੱਸੀ ਛੋੜਨਾ ਕਮੈਂਟਰੀ ਵਿੱਚ ਜਿਹੜੀ ਆਪੇ ਦੀ ਬਾਤ ਹੈ ਉਸਦੀ ਮਨਸਾ ਵੀ ਤਾਂ ਮਨਾਸਾ ਵੀ ਤਾਂ ਅੱਜ ਵੀ ਮੈਂ ਆਖਣਾ ਭਰਾਈ ਗਏ ਇਸ ਵਜ੍ਹਾ ਤੋਂ ਕਿ ਮੈਂ ਹਮੇਸ਼ਾ ਚਿਰਾਗ ਜਲਾਣੇ ਨਾ ਕਾਇਨਾ ਕੋ ਜਾਣੇ ਨਾ ਨਾ ਮੈਂ ਸ਼ਾਮ ਪਰ ਇਸ ਕਰ ਲਗਨ ਨਾ ਆਦਮੀ ਆ ਮੈਂ ਉਹ ਆ ਦਰਿਆ ਮਸਰਾ ਵੱਲ ਨਾ ਫਿਰ ਅਰਜ਼ ਹੈ Thank you.
ਅਗਲੀ ਗੱਲ
ਜਾਂ ਤੇ ਗੱਲ ਸ਼ੇ ਰਹਿਣੀ ਹੈ ਮਾੜੀ ਨਾਲਜ ਮੇਰੀ ਨਾਲਜ ਜੀ ਦੋ ਬੰਦੇ ਸੀ ਜੀ ਅੱਛਾ ਹੁਣ ਅਗਲੀ ਗੱਲ ਜਾਂ ਤਿਕਰ ਇਹ ਇਹਨਾਂ ਭਾਈ ਨੂੰ ਆਖਿਆ ਗੱਲਾਂ ਨੀ ਰਾਜਾ ਅਜ਼ਹਰ ਸਾਹਿਬ ਲਿਖਣੇ ਕੁਝ ਬੰਦੇ ਆਉਣੇ ਬਹੁ ਗੱਲਾਂ ਪਾਉਣੇ ਜਿਹੜੇ ਭਾਈ ਉਹ ਨਹੀਂ ਪਾਉਣੇ ਇਹ ਸਾਹ ਨਹੀਂ ਕੱਢਣੇ ਆਉਣੇ ਬਹੁ ਗੱਲਾਂ ਪਾਉਣੇ ਉਹ ਤਾਂ ਵਿੱਚੋਂ ਜਿਹੜਾ ਨਾ ਕੰਮ ਸਾਵਾ ਨਹੀਂ ਆਉਣਾ ਮੈਂ ਹੁਣ ਸ਼ੇਰ ਤਿੱਕੇ ਜਿਹੜੀਆਂ ਗੱਲਾਂ ਬਾਸਣ ਮੈਂ ਉਸਨੇ ਪਰ ਸ਼ੇਰ ਦੇ ਸਾਂ ਕਿਤਨੇ ਨਹੀਂ ਆਉਂਦੇ ਅਫਲਾਤੂਨ ਕਿਤਨੇ ਇਤਨੇ ਨਹੀਂ ਆਉਂਦੇ ਅਫਲਾਤੂਨ ਜਿਤਨੇ ਗੱਲਾਂ ਨਾਲ ਗੱਲੋ ਖੜਕੇ ਹੱਟ ਆਉਂਦੇ ਗੱਲਾਂ ਬਣੇ ਚੌਧਰ ਪਰਿਆ ਦੀ ਗੱਲਾਂ ਦੇ ਨਾਲ ਲੱਭਦੇ ਗੱਲਾਂ ਨਾਲ ਚੌਧਰੀ ਬਣੇ ਹੋਣੇ ਬਾਈ ਚੌਧਰ ਪਰਿਆ ਦੀ ਗੱਲਾਂ ਦੇ ਨਾਲ ਲੱਭਦੇ ਇੱਕ ਦੂਜੇ ਤੋਂ ਸੜੀਆਂ ਬੱਤ ਆਉਂਦੇ ਸਜਣਾ ਲੁਤਰੇ ਗਿਬਤੀ ਗਿਬਤਾਂ ਰਹਿਣ ਕਰਦੇ ਚੰਗਾ ਬਣਨ ਵਾਲੇ ਵੱਡੇ ਫੱਟ ਆਉਂਦੇ ਅਗਰ ਬੋਲ ਵੱਜਣ ਬਹੁ ਵੱਡਿਆਂ ਆਉਂਦੇ ਅਗਰ ਬੋਲ ਵੱਜਣ ਬਹੁ ਵੱਡਿਆਂ ਆਉਂਦੇ ਤਾਂ ਵਿੱਚੂ ਸ਼ਾਗਿਰਦੀ ਮੈਂ ਕੀਤੀ ਬੇਸ਼ਤੀ ਚੌਧਰੀ ਸਾਹਿਬ ਹੋਰਾਂ ਨਾਲ ਕੀਤੀ ਉਹ ਮੇਰੇ ਰੂਹਾਨੀ ਫਨ ਨੇ ਬਾਬੇ ਤੁਸਾਂ ਤਾਂ ਕੀ ਕਹਿ ਤੁਸੀਂ ਤਕਲੀਫ ਸਾੜਾ ਕਿਹਾ ਇੱਕ ਗੱਲ ਰਿਹਾ ਮਸਲਾ ਝੂਠ ਲਾਲਤ ਉੱਲਾ ਯਾਲ ਕਾਜ਼ਿਬੀਨ ਝੂਠੇ ਪਰ ਖੁਦਾ ਦੀ ਲਾਲਤ ਚੌਧਰੀ ਵੀਡੀਓ ਵਿੱਚ ਆਖ ਸਨ ਚੌਧਰੀ ਅਤਲ ਮੇਰਾ ਸ਼ਾਗਿਰਦ ਹੈ ਮੇਰਾ ਆਜ਼ੀਜ਼ ਹੈ ਮੇਰਾ ਛੋਟਾ ਭਰਾ ਮੈਨੂੰ ਸਖਾ ਕੇ ਇੰਗਲੈਂਡ ਤੋਰਿਆ ਜਾਗੀਰ ਭੋਲਾ ਬ੍ਰੈਂਟਫੋਰਡ ਵਾਲੇ ਜ਼ਿੰਦਾ ਅੱਲਾ ਉਸ ਦੀ ਜ਼ਿੰਦਗੀ ਦਿਆ ਉਹ ਵੀ ਇਸ ਗੱਲ ਦੀ ਗਵਾਹੀ ਦੇ ਸੀ ਜ਼ਫਰ ਗੁਜਰ ਬਰਮਿੰਗਮ ਮੌਜੂਦ ਆ ਉਹ ਇਸ ਬਾਤ ਦੀ ਵੀ ਗਵਾਹੀ ਦੇ ਸੀ ਕਮੈਂਟਰੀ ਵਿੱਚ ਇੱਕ ਦੋਸਤ ਹੈ ਸ਼ੇਰ ਵੀ ਪੰਨਾ ਉਹ ਮੌਜੂਦ ਹੈ ਉਹ ਵੀ ਇਸ ਬਾਤ ਨੇ ਗਵਾਹੀ ਦੇ ਸੀ ਔਰ ਵੀਡੀਓ ਮੇਰੇ ਕੋਲ ਉਹ ਵੀ ਗਵਾਹੀ ਦੇ ਸੀ ਅਗਰ ਇਹ ਗੱਲ ਹੋਈ ਜਾਏ ਪਰੂਫ ਤੁਸਾਂ ਦੀ ਸਜ਼ਾ ਮੈਂ ਧਿਆਨ ਜਾਂ ਆਪਣੀ ਆਪੂ ਤਜਵੀਜ਼ ਕਰ ਪਹਿਲੇ ਤੇ ਫਿਰ ਦੂਸਰੀ ਗੱਲ ਅੱਬਾ ਤੁਸਾਂ ਨਾਲ ਤੁਸਾਂ ਆੜਿਓ ਮਾੜਾ ਫਲਾਣਾ ਅੱਬਾ ਤ੍ਰੀਏ ਤਕਲੀਫੀ ਯਾਰ ਤੁਸਾਂ ਕੀ ਆਪਣੀ ਆਪ ਪਰ ਵੀ ਸ਼ੱਕ ਹੈ ਕੋਈ ਸਾਰਿਆਂ ਪਰ ਸ਼ੱਕ ਕਰਦੇ ਜੁਲਦੇ ਹੋ ਇਹ ਬਾਤ ਨਹੀਂ ਇਹ ਬਾਤ ਨਹੀਂ ਹੋਣੀ ਇਤਨੀ ਬੜੀ ਮਹਿਫਲਾਂ ਵਿੱਚ ਗੱਲ ਕਰਨਾ ਕਿਸੇ ਕੀ ਪਿਓ ਮੰਨਣਾ ਫਿਰ ਜਾਂ ਮਸਲਾ ਫਲੇ ਸ਼ੇਰ ਖਵਾਣੀ ਨਾ ਮੈਂ ਪਹਿਲੇ ਹਾਲਤ ਕੀਤੀ ਤੁਸਾਂ ਕੀ ਮੈਂ ਇੱਥੇ ਮਹਿਫਲ ਪਰ ਆਈ ਤੁਸਾਂ ਦੇ ਮਾਮੂ ਮੌਜੂਦ ਹੈ ਚੌਧਰੀ ਅਫਜ਼ਲ ਬਰਮਿੰਗਮ ਅੱਲਾ ਉਸ ਕਿਸੇ ਤਿਆਰ ਅੱਜ ਮੌਜੂਦ ਆ ਤਾਂ ਕੋਈ ਅੰਦਰ ਰਿਕਾਰਡ ਗੱਲਾਂ ਵੀ ਵੀਡੀਓ ਬੜੇ ਕੋਲ ਠੀਕ ਹੈ ਉਹ ਵੀ ਮੌਜੂਦ ਹੈ ਇਸ ਮੁਲਕਾਂ ਦੇ ਮਸ਼ੀਰ ਬਣੀ ਹੋਈ ਕਿ ਮੁੱਦਤ ਹੀ ਹੋਈ ਹੈ ਦੋ ਤਾਈਆਂ ਤੂੰ ਕਾਬਲ ਬੇਸ਼ ਅੱਪੜ ਹੋਣਾ ਜਾਣਾ ਅੱਛਾ ਮੈਂ ਸ਼ੇਰ ਹੀ ਪੜਨਾ ਰਿਹਾ ਤੇ ਅੰਮੀ ਹੈ ਤੂੰ ਗੱਲ ਨਹੀਂ ਹੈ ਸ਼ੇਰੀ ਤੇਰਾ ਮਜ਼ਮੂਨ ਤੂੰ ਹਾਲੇ ਤੱਕ ਬਦਲ ਹੀ ਚੁੱਕਿਆ ਹੈ ਕਿਸਾ ਮੈਂ ਮਜ਼ਮੂਨ ਪਰ ਠਹਿਰਾਉ ਤੂੰ ਪੜੋ ਚਲੇ ਸ਼ੇਰ ਖਵਾਨੀ ਦੇ ਹੈ ਮੈਂ ਆਲਾ ਨਾ ਅੱਗੇ ਸੱਜੇ ਪਾਸੇ ਮੈਂ ਬੈਠਾ ਇਕਲਾਕੀ ਰੂਲ ਨੇ ਸਾਰਾ ਮੈਂ ਸ਼ੇਰ ਚੁੱਕਾ ਜੇਕਰ ਤੁਸਾਂ ਚੁੱਕਿਆ ਮੈਂ ਖੁਸ਼ ਹੋਇਆ ਮੈਂ ਤੇ ਗੱਲ ਉਸ ਤੋਂ ਅੱਗੇ ਹਾਸੂਲ ਹੀ ਕੀਤੀ ਮੈਂ ਕਿਹਾ ਕਿਆ ਹੋਇਆ ਸ਼ੇਰ ਹੀ ਪੱਲੇ ਤਾਂ ਆਇਆ ਨਾ ਤੁਸਾਂ ਗੱਲ ਕੁਛ ਸ਼ੁਰੂ ਕੀਤੀ ਤੁਸਾਂ ਕਿ ਨਹੀਂ ਪਤਾ ਤੁਸਾਂ ਤਰੀਕਾ ਸ਼ੇਰ ਕੁਛ ਸ਼ੁਰੂ ਕੀਤਾ ਸੀ ਉਸ ਤੋਂ ਬਾਅਦ ਠੀਕ ਤੇ ਸ਼ੇਰਾਂ ਬਾਅਦ ਤੁਸਾਂ ਕਿਆ ਪੜਿਆ ਉਸ ਤੋਂ ਬਾਅਦ ਠੀਕ ਉੱਠਦਾ ਮੈਂ ਸ਼ੇਰਾਂ ਬਾਅਦ ਤੁਸਾਂ ਕਿਆ ਬਾਣੇ ਹੋ ਤਰੇ ਤਰੇ ਪੈਸੇ ਮਜ਼ਮੂਨ ਵਿੱਚ ਸ਼ੇਰਖਾਨੀ ਵਿੱਚ ਤੁਸਾਂ ਬੇ ਬਦਲੇ ਹੋ
उल्टा चोर कोतवाल को डांटे। ये बात नहीं इमरान साहब, ये बात नहीं हो रहा मसला तो आ गया। ये गल्ला लुकते गल थोड़े समझा जाए कि रोज पढ़ी दी हो 250 सी वो एक ऐसा तीसरी तरह चलाई दी हो ठीक है वो तो तुसा पढ़ी दी हो जो कुछ पढ़ना सी आखा हुन शेर आया जी गल्ला नहीं कि चुका च होंदे ते क्या होंदे मैं महफिल शेर पढ़ना रहा मैं पहली बारी ना बैठा आहा या बड़े मास्टर मैं फला ए ए कोई आजड़ीगा नहीं आ ते या मसला जान तक गल ना तल लगे आ गल करिए ते फिर गल होनी है उस गल विच गल होवे ये गल ना होवे जड़ी है तुस इस सोच नाल पे कर रहे हो फसादी सोच नाल लातुफ से दो फिलहाल मैं इस गल लगाई ना मैं इसे रिकवानी करना और इतना मेरा इशाओ क्या उठा मैं इसकी इबादत संग के भी करना इंशाल्लाह अल्लाह शाओ ना चुके फिर ना मैं इसकी इबादत भी समझता करना अल्हम्दुलिल्लाह अगर शेर मैं महफिल भी पेश करा इस बात नाल आकित है मेरा शेर शरीयत तरीकत मार्फत हकीकत विच मैं विचा जेता विच मेरा शेर टैली हो सी अगर ना होवे तो कोई साहिब शौक साहिब इलम साहिब बसीरत आदमी आखी सकना चौधरी है जरा शेर पढ़े आई ये शरीयत विच नहीं है तरीकत विच नहीं है मार्फत विच नहीं है हकीकत विच नहीं है इलम नाल भी दलाइल पे है और प्रूफ करा मैं शेर स्टेज ऊपर लो मेहरबानी बाकी होए लगे सवाल करी दिया अगली गल गल्ला मतियां करिए ते जाती अंदर गल्ला मंदियां करिए ते जग अंदर बड़ा पानी है ओए सतगुरु गल्ला ਕੋਈ ਆਖ ਨਹੀਂ ਬੋਲੇ ਤੁਸੀਂ ਗੱਲ ਕਰੋ ਕੋਈ ਬੋਲੇ
अच्छा एक गल हुई दूई गल हुई इन आख्या मैं तुसा की पहली महफल अपने नाल कराई थी बर्मिंघम कंट्री दूई महफल हुई थी मेरी याद थी बर्मिंघम अलमरा विच पहली थी कंट्री दूई थी पहली गल इन्हां को नूं ये पूछो कि जिले मैं पाकिस्तान आया था तो मैं शेर बोला था तुसा मिगी सिखाया नहीं था जी मेरा उस्ताद ग्रंत चौधरी जावेद साहब ने तुसा नहीं सी दूई गल मैं जिसलै इत्थे आया था तो लोगों महफल रखी सी तो मिगी उन्हें आख्या था चौधरी साहब ना शेर पढ़ो तो जिसलै शेर खान बहने तो फिर शेर पढ़ने होने ऐसा होया जे तू माड़े नाल महफल मैं पहली तुहाड़े नाल कीती सी मैं उस गल पर अगर गछा ऐ शाह साहब बैठे हुए इन नाल एक लड़का इतना लंडन होना मकसूद नास ढोलप जाना उसने कोलू इतने आदर आपू सकने मैं स्कूल बेवल हाई स्कूल पढ़ना सा संधुआ ने मुड़ा पहली महफल 15 साल माड़ी उम्र से मैं सदीक आवान साहब नाल की थी कदम माड़े मुंह पुजे ये क्या होया जो मैं तुहाड़े नाल पहली महफल की थी मैं शेर बोलना सा इतने आया लोगों आख्या जी भाई राणा प्रोग्राम करो मैं जी बिस्मिल्ला ये कड़ी ऐसी गल है तुसा सिखाया मिगी याद आखो जी मैं दसिया फिर तो गल हुई नंबर दो गल इन्हें एक गल आखी चौधरी साहब फिल्म आख्या कि अतलस माड़ा अजीज है मैं इसकी सिखाया और ये मेरा शागिर्द था अगे इन्हें एक गल आखी मैं उन्होंने अपना रूहानी उस्ताद बनना ये गल आखी ने ना आख्या ने ना रूहानी उस्ताद वो एक और ही भाई है रूहानी उस्ताद ले थे वो कद पूरा लभे हूं मैं बड़ा राणा झूठ कैसे मार दी वो एक और भाई और थे वो भी आने और थे चौधरी अकरम साहब माड़े रूहानी उस्ताद है तो वो बंडी ने मोड़े इस बात को लभे ही कोनी जी मैं इस उम्र आखना मैं तुम एक और चीज दसा जितनिया मैं महफला चौधरी साहब दी सुनिया ना शायद कुसा जने सुनिया मैं ये भी दसी होना चाहती और जितनी मिकी मोहब्बत सी उन्होंने शायद कुसा जने की वह ਉਹਨਾਂ ਕੀ ਤੱਕੀ ਤੇ ਸ਼ੌਕ ਲਗਾ ਉਹਨਾਂ ਕੀ ਤੱਕਣੇ ਰਹੇ ਤੇ ਮਹਿਫਲਾਂ ਅਸਾਂ ਵੀ ਅੱਗੇ ਸ਼ੁਰੂ ਕੀਤੀਆਂ ਲੇਕਿਨ ਇਹ ਕਦਾ ਕੁਸਾ ਜਾਈ ਨਹੀਂ ਆ ਗਿਆ ਜੇ ਚੌਧਰੀ ਸਾਹਿਬ ਸਾਡੇ ਉਸਤਾਦ ਹੈ ਨਾ ਨਾ ਆਪਣੀ ਜਿਹੜੀ ਕੋਈ ਲੋ ਥਈ ਸੀ ਉਹ ਹੈ ਜੋ ਗਿਜਣਨੇ ਆ ਉਹ ਪੇਸ਼ ਕਰਨੇ ਆ ਬਾਕੀ ਅਗਰ ਤੁਸਾਂ ਦੀ ਚੌਧਰੀ ਸਾਹਿਬ ਆਖਿਆ ਕਿ ਅਤਲ ਸਾਹਿਬ ਮਾੜੇ ਸ਼ਗਿਰਦ ਜੀ ਮੈਂ ਇਹਨਾਂ ਕੀ ਸਿਖਾਇਆ ਅਸਾਂ ਦੀ ਦਿਲੀ ਖੁਸ਼ੀ ਹੈ ਤੁਸਾਂ ਸਾਡੇ ਬੜੇ ਭਰਾ ਹੋ ਐਸੀ ਕਿਹੜੀ ਗੱਲ ਹੈ ਜਿੱਥੇ ਤ੍ਰੈ ਸੀ ਮੈਂ ਮਾੜੇ ਸਾਹਿਬ ਹੈ ਦੋ ਸੀ ਉਹ ਭਾਈ ਨਾ ਗਿਆ ਤ੍ਰੈ ਸ਼ਗਿਰਦ ਤੁਸਾਂ ਹੋਈ ਗਈ ਉਹਦੇ 4 ਵਜੇ ਜਾ ਸਾਨੂੰ ਗੱਲ ਕਿਤਨੀ ਹੈ ਗੱਲ ਕਿਤਨੀ ਹੈ ਨਾ ਚਲੋ ਤੁਸਾਂ ਦੀ ਵੀ ਸਰਟੀਫਿਕੇਟ ਲੱਭੀ ਜਾਤੀ ਅਸਾਂ ਖੁਸ਼ੀ ਹੈ ਤੁਸਾਂ ਸਾਡੇ ਬੜੇ ਭਰਾ ਹੋ ਆਹ ਗੱਲ ਇਤਨੀ ਹੈ ਰਿਹਾ ਮਸਲਾ ਅਗਲੀ ਜਿਹੜੀ ਨਾ ਗੱਲ ਕੀਤੀ ਨਾ ਤ੍ਰੈ ਮਜ਼ਮੂਨ ਜਿਹਨੇ ਬਦਲੇ ਜੀ ਇਹਨਾਂ ਕਿਹਾ ਮੈਂ ਸਾਧਾਂ ਚੋਂ ਬਾਹਰ ਨਾ ਗਿਆ ਚੌਧਰੀ ਸਾਹਿਬ ਹੁਣ ਤੁਸਾਂ ਕੀ ਕਿਧਰੇ ਦੱਸਾਂ ਸਤਾਰ ਕੁਦਾ ਲੱਗੀ ਤਾਂ ਤੁਸਾਂ ਔਖਾ ਪਏ ਹੋਣੇ ਹੋ ਹੈ ਆਖਰੀ ਸ਼ੇਰ ਜਿਹੜਾ ਪੜਿਆ 2 ਵਾਰੀ ਤੇ ਤੁਸੀਂ ਇਸ ਰੇਂਜ ਨੂੰ ਲੱਥੇ ਹੋ ਬੜੀ ਜੈ ਲੱਥਾ ਜੀ ਲੱਥਾ ਤੱਕੇ ਨਾ ਤੇ ਘੜੀ ਨਾ ਲੱਥੇ ਹੋ ਹਾਂ ਐ ਤੇ ਸਦਰੀ ਜਿਹੜੀ ਇਹ ਕਰਦੇ ਨੇ ਮੈਂ ਆਖਿਆ ਨਾ ਕੱਲੋ ਨਾਲ ਬਲੋ ਖੜਦੇ ਆ ਦੰਦੇ ਚੌਧਰ ਪਰਿਆ ਦੀ ਗੱਲਾਂ ਦੇ ਨਾਲ ਲੱਭਦੇ ਇਹ ਕੱਲਾਂ ਨਾਲ ਗੱਲ ਨਹੀਂ ਬਜੀ ਜਿੱਦਾਂ ਕਿ ਪੱਲਾ ਨਾ ਕੁਝ ਵੈ ਹੁਣ ਤਾਂ ਹਣੇ ਨਾ ਮਾੜੇ ਰੋਹਾਨੀ ਉਸਤਾਦ ਏ ਤਿਨਾਂਡੀ ਫਿਲਮ ਵੀ ਕੋਈ ਹੈ ਮੈਂ ਤੁਸਾਂ ਦੀ ਬਾਈ ਹੋਣਾ ਮੈਂ ਫਿਰ ਮੁੜਦਾ ਇੱਥੇ ਆ ਇਹ ਯਾਦ ਰੱਖਿਆ ਹੈ ਲਓ ਦੋਸਤੋ ਜਿਹੜੀ ਨਾ ਗੱਲ ਕੀਤੀ ਗੱਲ ਨਾ ਵੀ ਆਪਣੀ ਦੱਸੀ ਹੋਣਾ ਨਾ ਇਸ ਗੱਲਾਂ ਪਰ ਫਿਰ ਮੈਂ ਕਿਆ ਗੱਲ ਕਰਾਂ ਚੌਧਰੀ ਸਾਹਿਬ ਮੈਂ ਆਖਿਆ ਹਾਲੀ ਸਦਾ ਹਾਲੀ ਮੰਨੀ ਕਿ ਸਾਰੇ ਗੱਲ ਰੱਡੀ ਨਾ ਤਕੇ ਉਧਰੂ ਆਣੇ ਮਾੜੇ ਉਸਤਾਦ ਦੇ ਤੋਂ ਨਾ ਇਹ ਨਹੀਂ ਦੱਸਿਆ ਨੇ ਦੂਆ ਗੱਲ ਬਣਾ ਵੈ ਚੁੱਪ ਕਰੀ ਨਾ ਨਹੀਂ ਬੋਲੀ ਜੀ ਉਹ ਗੱਲ ਬੋਲੇ ਤੂੰ ਕਿਹੜਾ ਕਰਾਂ ਦੇ ਅਰਥ ਬੰਦੇ ਪਿਆ ਫਿਰ ਬੋਲੀ ਮੈਂ ਰਾਜਾ ਇਮਰਾਨ ਕੁਰਾਨ ਦੇ ਅਰਥ ਨੇ ਬੰਦਾ ਪਿਆ ਇਹ ਗੱਲ ਬਾਣੀ ਬੈਠੀ ਤਾਂ ਬਾਣੀ ਬੈਠੇ ਕੇ ਗੱਲ ਕਰੀ ਯਾਰ ਤਕੇ ਫਿਰ ਬੋਲੀ ਜੀ ਛਿੜਕ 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 ਕਰ ਰਹੀ ਪਤਾ ਨਹੀਂ ਰਾਮ ਜੀ ਲੈਣਾ ਨਹੀਂ ਕਿਹਾ ਰਾਮ ਜੀ ਬੈਠ ਜਾਓ ਪੈਰ ਪੈਰ ਜਿਹੜੀ ਗੱਲਾਂ ਨਹੀਂ ਨਾ ਗੱਲ ਕੀਤੀ ਸੀ ਜਿਹੜੀ ਗੱਲ ਹੀ ਨਾ ਗੱਲਾਂ ਨਹੀਂ ਕੀਤੀ ਸੀ ਚੌਧਰੀ ਸਾਹਿਬ ਇੱਕ ਗੱਲ ਤਾਂ ਮੁੱਕਦੀ ਹੈ ਗੱਲ ਸਾਰੀ ਇੱਕ ਗੱਲ ਤਾਂ ਮੁੱਕਦੀ ਹੈ ਗੱਲ ਸਾਰੀ ਇੱਕ ਗੱਲ ਰੁਖ ਜ਼ਿੰਦਗੀ ਦੇ ਮੋੜ ਦੇਂਦੀ ਚੌਧਰੀ ਸਾਹਿਬ
ਚੌਧਰੀ ਅਤਰਸ ਅਠਾਣੀ ਵੀਡੀਓ ਪੇਸ਼ ਕਰ ਰਿਹਾ ਤਾਂ ਕੌਣ ਹੈ ਚੌਧਰੀ ਅਕਰਮ ਨੂੰ ਸ਼ਾਗਿਰਦਾ ਹੈ ਵੈ ਉੱਥੇ ਚੌਧਰੀ ਅਕਰਮ ਵੀ ਟੌਰ ਕੁਝ ਇਸ ਚੌਧਰੀ ਅਤਰਸ ਵੀ ਟੌਰ ਕੁਝ ਹੋਰ ਹੋ ਸੀ ਰੁਖ ਬਦਲੀ ਜਾਂਦੀ ਅਸਾਂ ਦੀ ਵੀ ਖੁਸ਼ੀ ਹੋ ਸੀ ਭਾਈ ਸਾਡਾ ਭਰਾ ਹੈ ਚੌਧਰੀ ਅਕਰਮ ਸਾਹਿਬ ਦਾ ਸ਼ਾਗਿਰਦਾ ਹੈ ਇੱਕ ਗੱਲ ਤਾਂ ਮੁੱਕਦੀ ਹੈ ਗੱਲ ਸਾਰੀ ਇੱਕ ਗੱਲ ਰੁਖ ਜ਼ਿੰਦਗੀ ਦੇ ਮੋੜ ਦੇਣ ਦੀ ਇੱਕ ਗੱਲ ਪਿੱਛੇ ਰਿਸ਼ਤੇ ਟੁੱਟ ਜਾਂਦੇ ਇੱਕ ਗੱਲ ਜੋ ਰਿਸ਼ਤੇ ਨੂੰ ਛੋੜ ਦੇਣ ਦੀ ਇੱਕ ਗੱਲ ਪਿੱਛੇ ਬਣਦੀ ਗੁਲਾਮ ਦੁਨੀਆ ਇੱਕ ਗੱਲ ਪਿੱਛੇ ਦੁਨੀਆ ਛੋੜ ਦੇਣ ਦੀ ਅਸਰ ਗੱਲ ਦਾ ਇਹ ਅਸਰ ਗੱਲ ਦਾ ਟਾਡਾ ਯਾਸੀਨ ਹੁੰਦਾ ਕਿਉਂ ਉਹ ਯਾਰੀ ਪੁੱਤਾਂ ਦੀ ਲੱਗੀ ਹੋਏ ਕਰੋੜ ਨਹੀਂ ਹੁਣ ਸ਼ੇਰ ਹੋ ਸੁਣ ਮੈਂ ਤਾਂ ਗੱਲਾਂ ਜਿਹੜੀਆਂ ਸੁਣੀ ਚੁੱਕਿਆ ਇੰਨਾ ਪਰਵਾਈ ਚੁੱਕਿਆ ਇਹਨਾਂ ਕੀ ਸ਼ੱਕ ਹੈ ਉਹ ਇਹਨਾਂ ਦਾ ਸ਼ੱਕ ਵੀ ਮੈਂ ਹੁਣ ਕੱਟਦਾ ਮੈਂ ਹੁਣ ਸ਼ੇਰ ਪੇਸ਼ ਕਰਦਾ ਫਿਰ ਇਹ ਸ਼ੇਰ ਪਰ ਕਹਿੰਦਾ ਸ਼ੇਰ ਦੇਸੋ ਜੀ ਕਹਿੰਦੇ ਚੌਧਰੀ ਸਾਹਿਬ ਆਖਿਆ ਜੀ ਮਾੜੇ ਰਵਾਨੀ ਮਾੜੇ ਮੈਂ ਰਵਾਨੀ ਨੇ ਆਖਿਆ ਮੈਂ ਕਿਹਾ ਮੇਰੇ ਉਸਤਾਦ ਦੇ ਅੱਜ ਵੀ ਉਹ ਮੇਰੀ ਰਵਾਨੀ ਵਿੱਚ ਸ਼ਾਮਲ ਨੇ ਮੇਰੀ ਰੂਹ ਵਿੱਚ ਉਹਨਾਂ ਦੀ ਫਿਕਰ ਸੌ ਚਿਨਸ਼ਾਲਾ ਇਸ ਰੂਹ ਵਿੱਚ ਬੋਲਣੀ ਪਈ ਮੈਂ ਇਹ ਗੱਲ ਕੀਤੀ ਤੁਸਾਂ ਉਹ ਹੀ ਮਾਣੇ ਹੋ ਜਿਹੜੀਆਂ ਪਤਾ ਨਹੀਂ ਕੁੱਤੂ ਸੁਣੀਦਾ ਹੋ ਨਾ ਕਿਆ ਨਹੀਂ ਪਤਾ ਲੱਗਣਾ ਹੈ ਨਾ ਪਿੱਛੇ ਨਹੀਂ ਪਤਾ ਲੱਗਣਾ ਹੈ ਤਾਂ ਮਜ਼ਬੂਤ ਤੁਸਾਂ ਬਦਲੇ ਤਾਂ ਰਿਹਾ ਮਸਲਾ ਫਿਲਮ ਹੈ ਸਰ ਆਮ ਆ ਗਿਆ ਮੈਂ ਇਹ ਦੱਸਾਂ ਔਰ ਬੰਦੇ ਵੀ ਦੱਸਾਂ ਫਿਲਮ ਵੀ ਦੱਸਾਂ ਆਹਾਂ ਆਖਾ ਫਿਰ ਕਹਿ ਦੱਸੀ ਤਾਂ ਮੈਂ ਮੰਨੀ ਕਿਰਸਾ ਕਿਉਂਕਿ ਮਾੜੀ ਤਹਿਕੀ ਕਿਤਨੀ ਸੀ ਸਟੇਜ ਪਰ ਗੱਲ ਬੰਦਾ ਜਿਹੜਾ ਕਰਿਆ ਨਾ ਉਹਦਾ ਪੂਰੀ ਤਹਿਕੀਕ ਨਾਲ ਕਰਨਾ ਇਹ ਬੱਚਿਆਂ ਵਾਲੀਆਂ ਗੱਲਾਂ ਤੇ ਇਹ ਨਹੀਂ ਕਰਨਾ ਸਟੇਜ ਹੈ ਇੱਥੇ ਗੱਲ ਪੂਰੀ ਤਹਿਕੀਕ ਨਾਲ ਰਿਸਰਚ ਨਾਲ ਪੱਕੀ ਕੀਤੀ ਜਾਣੀ ਇੱਥੇ ਐਵੇਂ ਨਹੀਂ ਬੱਚਿਆਂ ਦੀ ਗੱਲ ਕੀਤੀ ਜਾਣੀ ਤੁਸਾਂ ਗੱਲ ਇਹ ਨਹੀਂ ਪਤਾ ਕਿ ਸਟੇਜ ਪਰ ਗੱਲ ਕਰਨ ਵਾਸਤੇ ਪੂਰੀ ਮਦੰਦਰ ਗੁਫ਼ਤ ਕੋਲ ਦਾ ਲਾਇਲ ਕੀਤੀ ਜਾਣੀ ਹੈ ਆਹਾਂ ਇਸ ਗੱਲ ਨੂੰ ਹੁਣ ਮੈਂ ਵੀ ਦੋ ਚਾਰ ਸ਼ੇਰ ਪੇਸ਼ ਕਰਦਾ ਤਾਂ ਤੁਸਾਂ ਵੀ ਜਰਾ ਹੋਸ਼ ਕਰੀ ਲੈ ਤਾਂ ਫਿਰ ਦੀਏ ਸ਼ੇਰ ਆਹਾਂ ਫਿਰ ਤੁਸਾਂ ਨੇ ਉਸਤਾਦ ਨਾਲ ਵੀ ਤਾਂ ਪਤਾ ਲੱਗੀ ਤਾਂ ਅਸੀਂ ਖਿਦਮਤ ਕੀਤੀ ਇਹ ਉਸਤਾਦ ਨੇ ਆਹ ਰਾਜਾ ਇਮਰਾਨ ਸਾਹਿਬ ਵੀ ਦੱਸੀ ਖੁੜ ਸਕਦੇ ਮੈਂ ਬਾਣਾ ਪਿਆ ਬੰਦੇ ਮਾੜੇ ਸਾਲ ਬੰਦੇ ਦੀ ਸ਼ੱਕ ਪਈ ਗਿਆ ਸ਼ੱਕ ਹੈ ਉਹ ਸ਼ੱਕ ਦਾ ਇਮਾਨ ਖੋਲਣਾ ਬੋਲੇ ਵੀ ਦੱਸਣ ਮੈਂ ਲਾਇਆ ਗਿਆ Thank you.
ਕੀਤਾ ਵਾਕਿਆ ਕਿ ਮੈਂ ਦੱਸਾਂ ਮਾੜਾ ਉਸਤਾਦ ਕੋਣਾ ਮੈਂ ਕਹਿੰਦਾ ਮੈਂ ਗੱਲਾਂ ਨਾਲ ਗੱਲ ਨਹੀਂ ਛੁੱਟਣੀ ਸ਼ੇਰਾ ਪਰ ਗੌਰ ਕਰਕੇ ਸ਼ੇਰ ਜ਼ਰੂਰ ਦੇ ਮਿਹਰਬਾਨੀ ਕਰ ਸੋ ਭੈਣ ਜੀ ਮਿਹਰਬਾਨੀ ਕਰੋ ਤੁਸੀਂ ਜਿੱਲਾ ਸ਼ੇਰਾ ਦੀ ਗੱਲ ਆਈ ਮੈਂ ਨਾ ਪੜਿਆ ਤਾਂ ਗੱਲ ਕਰਿਆ ਨਾ ਸਹਾਰਾ ਰੱਖੋ ਮੈਂ ਚਾਰ ਤੁਹਾਡੇ ਸਕੂਲ ਗਿਆ ਹਾਂ ਫਿਕਰ ਨਾ ਕਰੋ ਜਾਂ ਫਿਕਰ ਗੱਲ ਆ ਗਿਆ ਮੈਂ ਕਹਾਂ ਫਿਲਮ ਲਾਉਣ ਲੱਗੇ ਉਦਾਸ ਨੀ ਮੈਂ ਕਹਾਂ ਫਿਲਮ ਲਾਉਣ ਲੱਗੇ ਬਾਈ ਆਹ ਤੱਕੋ ਜੀ ਮਾੜੇ ਉਸਤਾਦ ਇਹਨਾਂ ਆ ਗਿਆ ਸ਼ੇਰ ਹੈ ਨੀ ਜਾਂ ਫਿਕਰ ਗੱਲ ਹੈ ਸ਼ੇਰ ਹੈ ਨੀ ਕਿਹਨਾਂ ਆਖਿਆ ਜੀ ਕਿ ਤੁਸੀਂ ਦੱਸੋ ਮੈਂ ਕਹਿ ਪਾਇਆ ਮੈਂ ਉਹ ਪਤਾ ਨੀ ਕਿਹਾ ਸੱਪ ਕੱਢਣ ਲੱਗੇ ਸਹੀ ਮੈਂ ਤੁਸੀਂ ਦੱਸਣਾ ਜਾਂ ਤਿਕਰ ਸ਼ੇਰਾਂ ਨਾਲ ਤੱਲਕ ਆ ਕੋਈ ਕੁਸਾ ਨੇ ਸ਼ੇਰਾ ਪਰ ਦੋਸਤੋ ਸ਼ੇਰ ਨਹੀਂ ਦੇ ਸਕਣਾ ਕੋਈ ਬੰਦਾ ਵੀ ਜਿਹਨਾਂ ਕੀ ਮੈਂ ਅਰਜ਼ ਕਰਾਂ ਮੈਂ ਤਾਂ ਨਾ ਆਖਣਾ ਤੁਸੀਂ ਆਉਣੇ ਮਾੜੇ ਭਾਈ ਚੌਧਰੀ ਅਕਰਮ ਸਾਹਿਬ ਹੀ ਆ ਗੱਲ ਹੈ ਮੈਂ ਨਾ ਆਖਣਾ ਉਸਤਾਦ ਬਾਪ ਹੈ ਫਿਰ ਉਹ ਗੱਲ ਚੁੱਪ ਕਰੋ ਨਾ ਜੀ ਬਦਤਮੀਜ਼ੀ ਕਿਉਂ ਕਰ ਰਹੇ ਹੋ ਤੁਸੀਂ ਗੱਲ ਕਰੋ ਨਾ ਬਾਹਰ ਬਹਿ ਜਾਓ ਨਾ ਲੱਗ ਤੁਸੀਂ ਬਹਿ ਜਾਓ ਤੁਸੀਂ ਬਹਿ ਜਾਓ ਸ਼ੇਰ ਕੋਲੋ ਬਹਿ ਜਾਓ ਨਾ ਇਹਨਾਂ ਆਖਿਆ ਮਾੜੇ ਰੂਹਾਨੀ ਅੱਬਾਏ ਚੌਧਰੀ ਸਾਹਿਬ ਹੀ ਆ ਗੱਲ ਹੈ ਮੈਂ ਇਹਨਾਂ ਨੇ ਅੱਬੇ ਨੀ ਗੱਲ ਦੱਸਣਾ ਇਹਨਾਂ ਨੇ ਵਾਲਦ ਸਾਹਿਬ ਵੀ ਆਖਿਆ ਸਾਹਿਬ ਕੋਈ ਕੁਸਾ ਨੀ ਸ਼ੇਰ ਹੈ ਪਰ ਸ਼ੇਰ ਨੀ ਦੇਈ ਸਕਣਾ ਜੰਮਿਆ ਹੀ ਕੋਈ ਨੀ ਆਖਿਆ ਸਾਨੇ ਕਿ ਕੋ ਨੀ ਤੇ ਜਿਹੜੇ ਲਾਦੀ ਪੁੱਤਰ ਹੋਣੇ ਨੇ ਉਹਨਾਂ ਨੂੰ ਤਾਂ ਮਾਣੋ ਪਿਓ ਨੀ ਗੱਲ ਮੰਨਿਆ ਕਰੋ ਆਹ ਲਾਲੀਆਂ ਨੂੰ ਕੰਮ ਨੀ ਪਿਓ ਨੀ ਗੱਲ ਹੈ ਤੂੰ ਅੱਗੇ ਵਧਣਾ ਨੰਬਰ ਦੋ ਹੀ ਗੱਲ ਪਲੀਜ਼ ਤੁਸੀਂ ਬਹਿ ਜਾਓ ਤੁਸੀਂ ਬਹਿ ਜਾਓ ਭਾਈ ਜਾਨ ਤੁਸੀਂ ਤੁਸੀਂ ਬਿਜੇ ਨਾ ਬੋਲੋ ਤੁਸੀਂ ਬਹਿ ਜਾਓ ਤੁਸੀਂ ਲੱਗ ਨਹੀਂ ਬੋਲੋ ਤੁਸੀਂ ਬਹਿ ਜਾਓ ਤੁਸੀਂ ਬਹਿ ਜਾਓ ਮੈਂ ਗੱਲ ਨਹੀਂ ਕੱਢੀ ਮੈਂ ਗੱਲ ਨਹੀਂ ਕੱਢੀ ਬਹਿ ਜਾਓ ਬਹਿ ਜਾਓ ਆਪਣੇ ਬਾਪ ਨਾਲ ਚੁੱਪ ਕੇ ਬੈਸੀ ਬਸ ਦੁਨੀਆ ਨਾਰਾ ਜ਼ਮੀਰ ਅਫਸੋਸ ਮੇਰਾ ਇੱਕ ਕੁਜ਼ੂ ਮੈਦਾਨ ਤੇ ਤੋਲ ਦਿੱਤਾ ਸ਼ੇਰ ਖੋਲੋ ਤੇ ਗੱਲ ਕਰੋ ਬਸ ਤੁਸੀਂ ਜਿੱਤੇ ਫਿਰ ਸਹਾਰੇ ਗੱਲ ਕਰੋ ਮੈਂ ਇਤਨੀ ਵੱਡੀ ਗੱਲ ਪਿਆ ਕਰਨਾ ਪਿਆ ਮੈਂ ਪਹਿਲੇ ਅਰਜ਼ ਕਰਾਂ ਤੁਸਾਂ ਸਾਰਿਆਂ ਜਿਹੜੀਆਂ ਕੀ ਕੇ ਲੇਕਿਨ ਇੱਕ ਮਿੰਟ ਬੈਠੋ ਨੂੰ ਬੈਠੋ ਬੈਠੋ ਸਾਰੇ ਬੰਦੇ ਮੈਨੂੰ ਪਤਾ ਤੁਹਾਨੂੰ ਮੰਦਾ ਲੈਣਾ ਬਹਿ ਜਾਓ ਬਹਿ ਜਾਓ ਨਹੀਂ ਨਹੀਂ ਇਹ ਗੱਲ ਨਹੀਂ ਨਾ ਬਹਿ ਜਾਓ ਤੱਕੋ ਮੇਰੇ ਨਾਲ ਵੀ ਉਧਰ ਕੋਈ ਬੰਦਾ ਤੱਕਿਆ ਬੋਲਾਂ ਹੁੰਦਾ ਜੀ ਸਮੀ ਦੱਸੋ ਇੱਕ ਵਾਰੀ ਇਮਰਾਨ ਬੋਲਿਆ ਤੋਂ ਤੁਹਾਡੇ ਟਾਈਮ ਵਿੱਚ ਸਭ ਅੱਠ ਵਾਰ ਬੋਲੇ ਹੋ ਚੁੱਪ ਕਰਕੇ ਹੁਣ ਗੱਲ ਸੁਣੋ ਨਾ ਤੁਸੀਂ ਤਾਂ ਸਭ ਪੰਜਾਹ ਵਾਰੀ ਪਾਓ ਘੰਟਾ ਪਾਓ ਪੂਰੇ ਗੱਲਾਂ ਕਰੋ ਮੈਂ ਨਾ ਬੋਲਣ ਲੱਗਾ ਮਾੜੇ ਸ਼ੇਰ ਫਿਰ ਦੇ ਸਕੋ ਬਸ ਸਮਝਾਈ ਛੋੜੋ ਮੈਂ ਪਾਇਆ ਕਿ ਸ਼ੇਰ ਪੜੋ ਸ਼ੇਰ ਸ਼ੇਰ ਆਖੋ ਸ਼ੇਰ ਪੜੋ ਖਾਮੋਸ਼ੀ ਕਰੋ ਤੇ
اللہ تبارک بس ہی ہن میں شعر پڑھوں میں شعر پڑھنا میں چلو میں شعر پڑھنا اللہ تبارک تعالی فرمایا او بھائی جی چپ کرو شعر پڑھ لگے ہو کیا تسیں ہرا دے ہو غلطی ہوئی گی یار اچھی نہیں ہے بھائی نہیں کیسا پتہ ہے بڑا افسوس ہے او دو گھنٹے بانے نے کوئی نہیں بولے میں میچ چڑھنا سو رولا بھی دے ہو اتنا دیر میں بلا نہیں ہو رہا ہے بڑا افسوس اللہ نے انی جائلن فی الارض دیکھ جیڑی ہونی نہ گل کیتی سی ہن یاد رکھے اسا مضمون اپر شعر ہسان ٹھیک ہے نا لیکن شرط ہے کہ گل ہن نہ تساں پاسو نہ میں بانا اللہ فرمانے انی جائلن فی الارض خلیفہ میں فرشتیاں کے اللہ تبارک و تعالی فرمایا کہ میں اپنا ایک نائب خلیفہ آدم جڑا او زمین تے پیدا کرسا فرشتیاں نے کہا باری تعالی اس کی کیوں پیدا کرنا ہے ایک گردن و مارسی خون خرابے کرسی ہے کرسی ہو کرسی اللہ تبارک تعالیٰ فرمایا جو کچھ میں جاننا ہے وہ تو سنو جاننے ہیں جیڑا انہیں شیر فرمایا کہ محفوظ سا مادر شکم اندر میں اس جنت وچ بڑی عیش و بہار وچ سا لیکن جس وقت اس دنیا نہیں دنیا تے آیا تو میں رو لگیا جس طرح کہ آدم علیہ السلام دنیا تائے تو وحشت نے جس طرح تنگ کر دیتا تو آدم علیہ السلام دعا منگی ربا نہ ظلم نہ نفوسا نہ وعلم تا پھر لانا جی ہوں جی گل کی میں اتو ہی اگا شیئر کرسا میرے بلیا قدسی ایران سنی عدل توی قدسی ایران سنی عدل توی اور سن کے شاہر کو سکین سان والیا
کوئی آدم نے گل نہیں کی تو نہ ہی کوئی آدم نے رلن سے گل کی میری گل نہ میور پوائنٹ ہو رہا ہے جڑا انہوں نے سمجھا بھی نہیں اگلی گل بند جان یاری سمجھ آئی میری بند جان یاری سمجھ آئی میری دنیا باد ولادت دے روز محفوظ سا مادرے شکم اندر دنیا باد ولادت دے روز کہ میں اتھے بڑا محفوظ سا جنت نہیں ایشو بہار جڑی سی اس نے مجھے محفوظ سا لیکن میں اس دنیا پر جس لیے آیا تھا میں رول گیا ہوں جس لیے میں آ کے رب آدم علیہ السلام دعا منگی ربا نا ظلم نا انفسا نا ما الا تک پھر لانا یہ گل ہے تسا اس لیے تشریح کرو شیرا نہیں اپنے نہیں کرو نا میں تسا نے پیچھے ٹرنا تسا آ گیا تو سمجھ نہیں میں تے دتا سا خود سی حیران یوم مساک نو رب خالق کھول چھٹیاں حقیقت راز دیاں تسا تسا او شیرا نہیں کر دا بسم اللہ آدم اٹھا مول نے گڈا وچ گھوڑی پیدا ہویا یہ پتہ ہے چلو میں سر جی ایک منٹ ہی نہ آخیا نا تم نہیں محفوظ سا مادرے شکم اندر اس نے کیا مطلب ہے جی تسا آخر سو جی آدم نے گل ہے آدم نے گل ہے کتا بڑی آئی اللہ کیسے نہیں ہے چلو تسا دسی اڑو دسی کر کرنا مادرے شکم کیسے کیا مادرے شکم آدم نے گل کرنی نا اللہ کیسے نہیں کوئی اور تسا کی پتہ ہی نہیں دماغ تسا ہی نہیں پتہ نہ ہو بلکہ گن ہوا میں سارے بار بھانا گن ہوا میں بارہ سالیاں ماسا تسا گن بھو پھر اگلا شیر میں پیش کیتا دعا شیر میں پیش کیتا اس نے تا پڑھو پہلے ایک شیر پڑھو میں پہلا پہلا تو جس نے بات چھٹی ہوئی کی نا اس نے جاتا ہی نہیں پتا کہ آدم اوپر پہلا آدم کتا جنبن بیرے ڈڈ پیدا ہویا ہے گل کتا پڑھی ہے تسا پر اس جگہ لکھیا کہ آدم بیرے ڈڈ جنبن پیدا ہویا یہ ثابت کری کہ میں خود مار ہوں دسا جنت وچ آدم بیرے ڈڈ کتا پیدا ہویا میں
دسی چھوڑیا نے کولو پر ہوں کو دسنا تو نہیں پیا رولا دیا پڑھی چھوڑیا بالکل دسنا کیوں نہ دسنا تسا کی نہیں اچھنا بھول بھو میں دسی بھو دسو نا دسا جی میں اٹھارے کو نہیں جاؤ میں پہنا نا جی تو تے تسا تشریح کرو جی تسا اوتے سیٹا دے سامنے اچھو اس طرح جی بالکل میں دسو اون جان مقابلے دے بیٹھے اون عمر میں دسو جی بالکل راسا تسا بھول جاؤ میں دسو جی اگے دی گل ہے وہاں کیڑی گل ہے میں دسو کوئی بندہ کسا نے شیرا پر شیر نہیں دے سکنا میں تساں کا ریکویسٹ کراں تساں مکی پریشان کیتا اچھا ٹھیک ہے ایتھے ہی مضمون کی ایتھے ختم کر گڑو کہ تو نہ کر شیر پڑھو تاکہ اساں کو سکون ملے ورنہ بڑے دور آیا میں لندن تو سارے شیر سننے واسطے پلیز تھوڑی سی بات مجید اس کرے اساں نے تو کیڑا ہے اساں نہیں کر لے نہیں آدم نے بات نہیں ہم دس نہیں دے سکنا مقابلہ نہ کرے نہیں سمجھنا ہن وے تسا دسو اینا ادب اگر بیرے اوپر پیدا ہو تو بڑا بیٹھا ہے مشین دی ہور پڑھنا پھر تنقید اور غلط لالا بہ جاؤ نا جی بہ جاؤ سارے بندے بہ جاؤ بہ جاؤ لو جناب شیر اسا ہی مضبوط ہے انہاں کہیا میں پھوس سا مادر شکم اندر جی پہلا شیر اور تھا تو دعا شیر اور تھا پر میں نارے والے جنے کو نہیں تھے نال آتے تو ہوں میں گل نہ پاؤں میں سیدھا شیر ہی پڑھی جاتا ہاں میں ہوں سیدھا شیر ہی پڑھی جاتا تھا پہلا اور تھا دبا اور تھا ماڑے نہ نارے والے جنے کو نہیں مگی رولا سجنا خاموش ہو گئے اس آدم کا نقشہ بنا ایک اور بھی گل ماڑی یاد رکھے جڑی گل کی تھی نا جنت دی جاتم نے کیڑی بے عزتی دا پیدا ہویا میں بانا تو نا تساں سارے ماڑے غصہ کرنے ہو اس طرح کرنا نہیں چاہیے بندے آدم دا نقشہ بنان ویلے او مولا We'll be right back.
ਬਾਹਰ ਗਿਣਾ ਕਰੋ ਮਹਿਫਲ ਨੇ, ਇਹ ਮਾੜੇ ਪੁੱਤਰੀਏ ਦੀਆਂ ਸ਼ਾਦੀਆਂ। ਮੈਂ ਇਹ ਨਾ ਚਾਹਣਾ ਕਿ ਮੈਂ ਕੋਈ ਐਸਾ ਡੱਬਾ ਲਾ ਕੇ ਜਾਂ ਕਿ ਚੌਧਰੀ ਮਹਿਫਲ ਖਰਾਬ ਕੀਤੀ। ਇਹ ਮਾੜਾ ਫਲ ਹੈ, ਫਲ ਵਿੱਚ ਤੇਰਾ ਬੰਦਾ ਸੁਣਾ ਉਹਨੇ ਗੱਲਾਂ ਸੌਂ ਕਰਦਾ, ਲੇਕਿਨ ਜਿਹੜੀ ਮੈਂ ਗੱਲ ਕੀਤੀ ਮੈਂ ਆਪਣੇ ਫਲ ਵਿੱਚ ਕੀਤੀ ਹੈ। ਮੈਂ ਕਿਸੇ ਦੀ ਜਾਤੀ ਅਟੈਕ ਨਹੀਂ ਕੀਤਾ, ਕੋਈ ਸਾਮਾਨ ਨਹੀਂ ਕੀਤਾ। ਇਹਨਾਂ ਕੀ ਮੈਂ ਇਹ ਵੀ ਨਾ ਸਕਣਾ ਕਿ ਤੁਸੀਂ ਮਾੜੇ ਜਿਹੜਾ ਬੰਦੇ ਉਹਦਾ ਨਾਮ ਵੀ ਨਹੀਂ ਸਕਣਾ, ਇਹ ਹੀ ਮੰਨਾ ਲੇਕਿਨ ਸਮਝਾਈ ਤੇ ਸਕਣਾ। ਫਿਰ ਸਮਝਣਾ ਮੁਸ਼ਕਿਲ ਹੈ, ਫਿਰ ਪੜ੍ਹਨਾ ਮੁਸ਼ਕਿਲ ਹੈ। ਮਾੜੀ ਇਤਨੀ ਸਾਰੀ ਗੱਲ ਇਹ ਹੁਣ ਵੀ ਦੱਸੀ ਥੋੜੇ ਕਦੀ ਗੱਲ ਕਰਨਾ, ਮੈਂ ਆਸਾਂ ਵੀ ਨਾਲ ਘੇਰ ਦਿੱਤਾ। ਹੁਣ ਰਿਹਾ ਗਿਆ ਮਸਲਾ, ਕਿਉਂਕਿ ਦੋਸਤਾਂ ਨੇ ਥੋੜੀ ਗੱਲ ਗੱਲ ਕੀ ਹੈ, ਮੈਂ ਨਾਚਣਾ ਸ਼ੇਰ ਮੂਰੀ ਮੂਰੀ ਵੀ ਬਾਣੇ ਪੜ੍ਹੋ। ਮੈਂ ਹਕੀਕਤ ਮੁਹੰਮਦ ਅਲੀ ਰਿਆਜ਼ ਜ਼ਮੀਰ ਸਾਹਿਬ ਵੀ ਆਖਦੇ ਤੇ ਮੈਂ ਉੱਥੇ ਦੂਜੇ ਤੁਸੀਂ ਜੇ ਕਰਦੇ ਹਾਂ ਤਾਂ ਫਿਰ ਜਿਹੜੀ ਹੈ ਰਸਾ ਠੀਕ ਹੈ। ਹਾਂ ਉਹ ਜਿੱਦਾਂ ਕਰਦੇ ਉਹ ਜਿੱਦਾਂ ਬਾਲਾ ਜੀ ਨਹੀਂ ਪਤਾ ਮਾਈਕ ਹੈ ਮਾਦਰੇ ਸ਼ਿਕਮ ਵਿੱਚ ਸਾਂ ਤਾਂ ਉੱਥੇ ਮਹਿਫੂਜ਼ ਸਾਂ।
ਤਾਂ ਜਿਸਲੇ ਮੈਂ ਉੱਥੋਂ ਨਿਕਲਾਂ ਤਾਂ ਫਿਰ ਮੇਰੇ ਤਾਂ ਜ਼ਵਾਲ ਆ ਗਿਆ ਜੀ। ਮੈਂ ਕਿੱਸਾ ਹੀ ਗੱਲ ਕੀ ਉਹ ਭੰਡਾ ਕੀ ਆ ਬਰਸਾਂ ਸਜਣਾ ਸੁਣ ਕੇ ਗੱਲ ਉਹਨਾਂ ਨੂਰੀਆਂ ਦੀ ਤਦ ਮੈਂ ਖੁਸ਼ ਹਾਂ ਮਾਦਰੇ ਸ਼ਕੁਨੀ ਕਿਉਂ ਕਿ ਫੈਸਲਾ ਹੋ ਚੁੱਕਿਆ ਸਾ ਕਿ ਤੁਸੀਂ ਕ੍ਰੈਸ਼ੀ ਸਾਹਿਬ ਮੈਂ ਸ਼ੇਰ ਸਾ ਤੂੰ ਵੈਸ਼ਨੂ ਨਿਕਲ ਫਰਾ ਆਇਆ ਘਰ ਅਸਲ ਵੀ ਤੇਰਾ ਜ਼ਮੀਨ ਮਸਕਨ ਕਿ ਤੂੰ ਐਸਨਾ ਹੀ ਥੈ ਸਾ ਇਹ ਸਭ ਹੀਲੇ ਬਹਾਨੇ ਵਸੀਲੇ ਸਨ ਜੀ। ਸੁਣ ਕੇ ਗੱਲ ਉਹਨਾਂ ਨੂਰੀਆਂ ਨੇ ਖਬਰ ਹੋਈ ਆਪਣੇ ਰੱਬ ਨੂੰ ਹਾਲ ਸੁਣਾ ਦਿੱਤਾ ਹਾਵਰ ਨਬੀ ਸਦਕਾ ਹਾਵਰ ਸਦਕਾ ਰਸੂਲ ਕਰੀਮ ਦਾ ਸੀ ਦੋਵਾਂ ਰੂਹਾਂ ਨੂੰ ਮਾਮਲਾ ਪਰਤਾ ਰਾਸਾ ਬਸ਼ੇ ਸ਼ੇਰ ਪਾਣੇ ਸਮਝਦਾਰ ਸ਼ੇਰ ਪਾਣੇ ਮਾੜੇ ਤੋਂ ਬਹੁਤ ਸਿਆਣੇ ਠੀਕ ਹੈ ਸਰਕਾਰ ਦੇ ਨਾਤ ਨਾ ਸ਼ੇਰ ਸੀ ਕੋਈ ਚਾਰ ਨਾਤ ਨਾ ਭਰੀ ਜੋਲਾ ਇਹਨਾਂ ਦਾ ਹੱਕ ਬਣਨਾ ਸੀ ਪਹਿਲਾਂ ਤਕਰੀਬ ਹੋਰ ਗੱਲ ਨਹੀਂ ਇਹ ਸ਼ਰਾ ਤਾਂ ਵੀ ਮਾੜਾ ਇਤਰਾਜ਼ ਕੋਈ ਨਹੀਂ ਨਾ ਪੇਪੜ ਲੇਕਿਨ ਹੱਕ ਇਹਨਾਂ ਦਾ ਬਣਨਾ ਸੀ ਇਹ ਇਹਨਾਂ ਕੀ ਠਕਾ ਲਿਆ ਭਾਈ ਸ਼ੇਰ ਪਾਣੇ ਮੈਂ ਜਿਹੜਾ ਤੇ ਫਿਰ ਗੱਲ ਇਹ ਹੈ ਬਾਕੀ ਗੱਲ ਮੈਂ ਇੰਤਜ਼ਾਮੀਆ ਇਹ ਵੀ ਮਾੜੇ ਪੜਾਏ ਕੋਈ ਹਜ਼ਾਰ ਕੋਈ ਸਦੀਕ ਚੌਧਰੀ ਅਫਤਾਬ ਸਿੰਘ ਜੀ ਬੋਲਦਾ ਨਾ ਚੌਧਰੀ ਗੱਲ ਕਰਿਆ ਹੋਰ ਠੀਕ ਹੈ ਜਿਤਨੇ ਇੰਤਜ਼ਾਮੀਆ ਕਮੇਟੀ ਦੇ ਦੋਸਤਾਂ ਨਾਲ ਬੈਠੇ ਹੋ ਮੈਂ ਤੁਹਾਨੂੰ ਸਾਰਿਆਂ ਨਾਲ ਮਸ਼ਹੂਰ ਹਾਂ ਪਰ ਦੋ ਗੱਲਾਂ ਜ਼ਰੂਰ ਪਾਈ ਛੋੜੇ ਭਾਵੇਂ ਮਿੰਨੀ ਗੱਲ ਨਾਖੀ ਛੋੜੀ ਮੈਂ ਤੁਹਾਡੇ ਕੋਲ ਸ਼ੇਰ ਦੀ ਪੰਨ ਹੋਏ ਮੈਂ ਰੋਈ ਈਮਾਨ ਗੱਲ ਹੈ ਤੁਸੀਂ ਛੋੜੀ ਪਿਆਰ ਦਾ ਲਾਸਾ ਮਾੜੇ ਭਰਾ ਜਿਸਕੀ ਵੀ ਉਸਕੀ ਨਾ ਵੀ ਕੋਈ ਬਾਸ ਹੋਵੇ ਮਿੰਨੀ ਜ਼ਰੂਰ ਪਾਈ ਛੋੜੇ ਚੌਧਰੀ ਤੁਹਾਡੇ ਕੋਲ ਸ਼ੇਰ ਦੀ ਦੈਨ ਹੋਏ ਨਾ ਤੂੰ ਪੜੀ ਸਕਦੇ ਇਹ ਜ਼ਰੂਰ ਪਾਰੇ ਮੈਂ ਤੁਸੀਂ ਮੇਰੀ ਕਸ਼ਟ ਤਰੀਕ
باقی میرے نام سارے شیر خوان چنگے میں کچھ بھی نہ کرنا نہ کچھ کرنا کیوں کہ ہمارے استاد پر بھی تو سارے بدم شک کیتا میں تے سمجھنا یہ نکی جی بات نہیں ہے تیرے ساتھ ڈائر تو کوڑی لے کر پاڑا بھی نہ کھاتے نہیں چلو انہیں کی شک سی کہ انہیں تحقیق پکی نہیں سی تحقیق پکی ہونی چاہیے شیر سنو اور نہ کرنا آخری شیر نہ کرنا اس کے بعد آنا لگا شیر ہاں جی
حاضر مجلس جو میری طرف سے نظر نہیں لگا ہے میں مادر خان کے تصا محبت کا بڑے دور دراز کے سارے پڑا سارے مخاطب کر کے کہ میرے کو کسے دوست نہیں دل آزاری ہوئی گئی ہے تو میں مادر خان کیونکہ تسا میرے کا محفل نے تاج اور شلوار شیر ہونے رہنے ہونے رہ سے اس میدان میں سارے کا پتہ لگی جانا اطلس کیا کچھ جانا رشید کیا کچھ جانا جعفر کیا جانا یاسر کیا جانا یہ وہ سٹیج ہے یہ سب کچھ بندے کی تشویش ہونا سامنے آ باقی معاملہ آدم کیا تخلیق کیا الحمدللہ یہ بھی بہت ساری یاد ہے لیکن بارگاہ رسالت میں دو شیر پیش کیتے سے جو میری آپ چاہت محبت کی بات یہ کہ مسلمان کرنے نہیں چاہیے ہوں چونکہ انتظامیہ آئی تو آئی ختم ہے جو سب ہی گالی میں الوداع پڑھا الوداع اس تو بعد زندگی رہی تو پھر ملاقات رہ سی میری جی ہے تھوڑی جی اور محنت کر سا کتاباں کی فروڑ سا شریعت لیا قرآن حدیث بھی جو تک سا شاید میرے نالے بھی اتنا کوئی بات ہو ہے تیرم ایک سمندر ہے تک سا سن سا کہ اللہ پاک نے جو تخلیق کیتا آدم علیہ السلام نے کیڑی بے سی شیر عرض ہے
ਮਾੜੀ ਗੱਲ ਸੁਣੋ ਯਾਰ, ਮਾੜੀ ਗੱਲ ਸੁਣੋ, ਇੱਕ ਮਿੰਟ ਇੱਕ ਮਿੰਟ ਲਾ ਲਾ ਇਹ ਭਾਈ ਜੀ, ਮਾੜੀ ਗੱਲ ਸੁਣੋ ਭਾਈ ਜੀ, ਗੱਲ ਸੁਣੋ, ਮਾੜੀ ਗੱਲ ਸੁਣੋ ਜੀ, ਬਸ ਬਸ ਨਾ ਨਾ ਬੋਲੇ ਜੀ, ਨਾ ਬੋਲੇ, ਤੁਹਾਨੂੰ ਨਾਰਾਜ਼ ਨਾ ਹੋ, ਬੰਦ ਕਰੋ ਜੀ ਸਾਹਿਬ, ਬੰਦ ਕਰ ਛੱਡੋ ਜੀ, ਬੰਦ ਕਰੋ, ਲਓ ਜੀ ਬੰਦ ਕਰ ਛੱਡੋ, ਬੰਦ ਕਰ ਬੰਦ ਕਰੋ, ਬੰਦ ਕਰੀ ਬੰਦ ਕਰੋ, ਬੰਦ ਕਰੋ ਜੀ, ਬੜਾ ਮਸ਼ਹੂਰ ਦੋਸਤੋ ਇੱਕ ਮਿੰਟ, ਮਾੜੀ ਆਖਰੀ ਗੱਲ ਸੁਣੀ ਹੈ, ਫਿਰ ਤੁਸੀਂ ਸਾਰੇ ਜਣੇ ਭਾਵੇਂ ਚਲੇ ਜਾਏ, ਮਾੜੀ ਆਖਰੀ ਗੱਲ ਸੁਣੀ ਹੈ, ਤੁਸੀਂ ਸਾਰੇ ਮਾੜੇ ਭਰਾ ਜੋ ਇੱਥੇ ਕਈ ਜਣੇ ਵਿੱਚ ਘੁਮਾੜੇ ਲਾ ਕੇ ਵੀ ਨਹੀਂ ਇਹ ਯਾਦ ਰੱਖਿਆ, ਇੰਨਾ ਮਾੜੇ ਪਿਓ ਦਾਦੇ ਨਾ ਕੰਮ ਆ, ਮਾੜੇ ਪਿਓ ਦਾਦੇ 'ਚ ਵੀ ਕੁਛ ਨਹੀਂ ਕੀਤਾ, ਜ਼ੋ ਕੱਲੇ ਬੰਦੇ ਸੀ ਇਸ ਭਾਈ ਅਫਤਾਬ ਆ ਗਿਆ ਅਤੇ ਇਹਨਾਂ ਨੇ ਕਹਿਣੇ ਨੇ ਮੁਤਾਬਕ ਅਸੀਂ ਰਿਹਾ, ਅੱਲਾ ਕਸਮ ਅਗਰ ਮੈਨੂੰ ਪਤਾ ਹੋਣਾ ਤਾਂ ਇਹ ਕੁਝ ਅਸੀਂ ਮੈਂ ਇਸ ਨਹੀਂ ਨਾ ਸਾਂ, ਮੈਂ ਪੈਸੇ ਨਹੀਂ ਮੰਗਣਾ ਹੋਇਆ। ਨੰਬਰ ਇੱਕ, ਨੰਬਰ ਦੋ ਗੱਲ, ਮੇਰੀ ਗੱਲ ਸੁਣਿਆ, ਇਸ ਤੋਂ ਕਬਲ ਇੱਥੇ ਤੁਸੀਂ ਸਾਰੇ ਜਣੇ ਕਾਜ਼ੀ ਫਰੀਦ ਸਾਹਿਬ ਨਾਲ ਮਾੜੀਆਂ ਮਹਿਫਲਾਂ ਸੁਣੀਆਂ, ਠੀਕ ਹੈ, ਮਹਿਫਲਾਂ ਹੋਈਆਂ ਸੀ, ਠੀਕ ਹੈ, ਸਾਰੇ ਗ੍ਰਾਇਨ ਨੇ ਟੱਬਰ ਇਕੱਠਾ ਕਰੀ ਰਾਤੀ 12 ਵਜੇ, ਹੁਣ ਸ਼ੇਰਾਂ ਵਾਲੇ ਅਛੋ ਕਿਆ ਕਰਨ, ਸ਼ੇਰਾਂ ਵਾਲੇ ਅਸੀਂ ਤਾਂ 12 ਵਜੇ ਤੁਸੀਂ 12 ਵਜੇ ਜਾਂਦਾ ਇੱਕ ਮਹਿਫਲ ਹੋਏਗੀ, 12 ਵਜੇ ਹੁਣ ਤੁਸੀਂ ਸ਼ੇਰਾਂ ਵਾਲੇ ਅਸੀਂ 12 ਵਜੇ ਸ਼ੇਰਾਂ ਵਾਲੇ ਕੀ ਕਰਦਾ ਜੀ, ਤਾਂ ਇਹ ਭਾਈ ਅਫਤਾਬ ਸਾਹਿਬ ਆ ਗਿਆ ਤੇ ਮੈਂ ਅੱਛੀ ਰਿਹਾ, ਵੈਸੇ ਅਗਰ ਇਹ ਪਤਾ ਹੋਣਾ ਮੈਂ ਸ਼ੇਰਾਂ ਨਹੀਂ ਲਾਉਂਦਾ, ਬਾਹਰੋਂ ਬੋਲਾਂ ਬਾਹਰੋਂ ਗੱਲ ਕਰਨਾ ਕਿਸੇ ਬੰਦੇ ਨੇ ਹੱਥ ਨਹੀਂ ਆਉਣਾ ਜੀ।